दीवान विच आपां विचार कीती सी कि होला महला जो सतगुरां ने बख्शिश कीता है इस दा अंतरीव अर्थ है कि मनुख मानसिक तौर ते भी गुलामी तो मुक्त हो जाए ते शरीरक तौर ते भी गुलामी तो मुक्त हो जाए। जदों मनुख शरीरक तौर ते गुलाम हुंदा है ते कुछ समय बाद वह समझौता कर लैंदा गुलामी दे नाल, वह मानसिक तौर ते जदों कोई आवाज उठदी है उसनू अपने विच ही दबा लैंदा है क्योंकि मन दे पद्धर ते भी वह गुलाम हो जाता है। सतगुरु गुरु नानक साहिब महाराज जी की जोत ने सानू शब्द की दात दे के गुरबाणी की दात दे के रुखे पानल नहीं केवल इनकलाबी शब्द वरत के नहीं, गुरु नानक साहिब महाराज जी ने जेडे धुर दरगाह तो आप ही सतगुरु पद ते असीन ने क्योंकि उन्होंने किसे इस संसार विच गुरु पद नहीं दिता। इस बेनती नूं मैं फिर आपनूं अर्ज करांगा कि दोबारा फिर कि धन गुरु नानक साहब जी महाराज वो सच एवे दरगाह तो ही गुरु पद ते असीन होके आए ने, उन्होंने किसे ने गुरु पद ते असीन नहीं किया, उन्होंने साढ़े ते ये बख्शिश की है। सच एवे कि उन्हां दी अमृत बाणी जदों असीं पढ़ने हैं, मैं तां आप नूं एक बेनती आरंभ च कर लगा आउणा आपां इस थान तक है क्योंकि मैनूं असीं भी वरतने हैं। असीं कई बारी उर्दू दे शेर बोलने हैं, कई बारी दूजे विद्वानां दे उदाहरण देने हैं कि फलाने विद्वान ने गुरु नानक साहिब बारे आ क्या, यूरोप का विद्वान ये कहिंदा है, अमेरिकन ये कहिंदा है, इंग्लैंड वाला ये कहिंदा है, इकबाल ये कहिंदा। असी यतन करने हैं कि उन्हां दी लिखत दे हवाले दे के ये प्रोड़ता कर सकीए कि गुरु नानक साहब बहुत वड्डा है। मेरे मन च पिछले दिन एक गल आई कि असी दूजे दी उदाहरण लै रहे हैं, हो सकता वह हिस्टोरियन एक चंगा होवे पर रूहानियत तौर पर बिल्कुल निखिध होवे, चलो मैं लफ्ज वर दिता है, वह बुद्धि दे तल ते तर्क वितर्क की शक्ति रखता होवे पर गुरु नानक साहब की रूहानियत का उन्हें तुच्छ मात्र भी पता ना हो। मेरा ख्याल गुरु नानक की सिफत कर लग्या दूसरे विद्वानों अन मतदिया बेशक कोट करो पर सब तो पहला गुरु ग्रंथ साहब विचों पुछो कि गुरु नानक साहब खैन की। आ मैं वे कहीं नहीं वेखे यूनिवर्सिटियां दे प्रोफेसर साहब बोलते कोई भट्टा कोट नहीं छेती करता, जदों भट्ट ये बोल के कहिंदे आ जोत रूप हर आप गुरु नानक कहायो, जदों भट्ट बोल के ये कहिंदे आ आप नारायण कला धार जग में परवरियो, ते जदों गुरु अर्जुन देवे खोका दे के कहिंदे आ जन नानक भगत दर तुल ब्रह्म समसर एक जी क्या बखाना है, हां के बल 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 सत बलखार। एदा मतलब कि गुरु ग्रंथ साहिब दी बाणी मेरे गुरु नानक साहब की जो सिफत करती है इस सिफत के मुकाबले किसी भी विद्वान की कोई उदाहरण बराबरता नहीं कर सकेगी। दूसरी गल मैं सवेरे भी कहा कि गुरु नानक साहब जो सानू कह रहे हैं उन्होंने किसी भी शब्द को पढ़ोगे वह सिस्टम की गल करे, वह राज की गल करे, इवन के बाबर के हमले का जिक्र करे, पर गुरु नानक साहब की रचना सच एवे उस हर थां ते सर्वदेशी सर्वकालिक है, वह किसी भी शब्द विचों रूहानियत नूं मनफी नहीं खोण देणगे। जिहड़ी मैं बेनती आप नूं करनी चाहना अज देखो सवेरे मैं एक उदाहरण दित्ती आसा की वार विचों, धन गुरु नानक साहब महाराज जी ने एक कृपा की साढ़े ते, होर बाबर के हमले नाल संबंधित चार शब्द असी पढ़ने हैं, ठीक है साडे असी सारे शब्द वरतने हैं कि हजूर ने लफ्ज़ वरत्या बाबर तू जाबर खें, बाबर तू जाबर खें, जेडे अज महल्ले कढे जा रहे ने जेडे सतगुरु शस्त्र विद्या का अभ्यास दे कौमी त्योहार दे रहे ने, सच एवे एदी नी
ਉਦੋਂ ਰੱਖੀ ਗਈ ਜਦੋਂ ਗੁਰੂ ਨਾਨਕ ਸਾਹਿਬ ਨੇ ਬਾਬਰ ਦਾ ਹਮਲਾ ਅੱਖਾਂ ਨਾਲ ਵੇਖਿਆ ਹੈ। ਇੱਥੇ ਮੈਂ ਇੱਕ ਉਦਾਹਰਨ ਸਤਿਗੁਰੂ ਦੀ ਬਾਣੀ 'ਚੋਂ ਦਿਆਂਗਾ। ਦੇਖੋ, ਇੱਕ ਤਾਂ ਅਸੀਂ ਬਚਨ ਪੜ੍ਹਦੇ ਹਾਂ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਪਰ ਸਤਿਗੁਰੂ ਨੇ ਜ਼ਾਬਰ ਸ਼ਬਦ ਨਹੀਂ ਵਰਤਿਆ, ਪਾਪ ਦੀ ਜੰਜ ਦਾ ਲਾੜਾ ਜ਼ਰੂਰ ਵਰਤਿਆ ਹੈ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਸ਼ਰਮ ਧਰਮ ਦੋਏ ਸ਼ੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਕਾਜ਼ੀਆਂ ਬਾਹਮਣਾ ਕੀ ਗੱਲ ਥੱਕੀ, ਅਗਦ ਪੜੇ ਸ਼ੈਤਾਨ ਵੇ ਲਾਲੋ। ਇਸ ਸਾਰੇ ਸ਼ਬਦ ਵਿੱਚ ਸਤਿਗੁਰੂ ਨੇ ਉਦਾਹਰਨ ਵਿਆਹ ਦੀ ਦਿੱਤੀ, ਚਿੰਨ ਵਿਆਹ ਦੇ ਵਰਤੇ ਨੇ, ਪਰ ਸੱਚ ਇਵੇਂ ਇਸ ਵਿਆਹ ਦੇ ਚਿੰਨ੍ਹਾਂ ਵਿੱਚ ਸਤਿਗੁਰਾਂ ਨੇ ਉਸ ਦੇ ਜ਼ੁਲਮ ਦੀ ਦਾਸਤਾਨ ਨੂੰ ਬਿਆਨ ਕੀਤਾ ਹੈ। ਥੋੜ੍ਹਾ ਜਿਹਾ ਸੁਣਿਓ। ਉਸ ਵਕਤ ਲੋਕਾਂ ਕੋਲ ਪੈਸੇ ਦੀ ਕਮੀ ਨਹੀਂ ਸੀ, ਦੌਲਤ ਦੀ ਕੋਈ ਕਮੀ ਨਹੀਂ। ਗੁਰੂ ਨਾਨਕ ਸਾਹਿਬ ਦੀ ਬਾਣੀ ਜੋ ਤ੍ਰੈ ਕਾਲ ਸਤਿਖ ਹੈ, ਲੋਕਾਂ ਕੋਲ ਇੰਨਾ ਕੁ ਪੈਸਾ ਸੀ ਕਿ ਵਿਆਹ ਦਾ ਸ਼ਗਨੀ ਨੂੰ ਲੋਕ ਲੱਖ ਲੱਖ ਰੁਪਈਆ ਪਾਉਂਦੇ ਹੁੰਦੇ ਸਨ। ਅਸੀਂ ਇਹ ਸਾਰੇ ਪੜ੍ਹਦੇ ਹਾਂ ਨਾ। ਆਪ ਇਹ ਨਾ ਸੋਚਿਓ ਵੀ ਗੁਰੂ ਨਾਨਕ ਸਾਹਿਬ ਦੀ ਗੱਲ ਸਵੇਰੇ ਵੀ ਕੀਤੀ, ਹੁਣ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਨਹੀਂ, ਆਪਾਂ ਉਹ ਵੀ ਬਿਲਕੁਲ ਕਰਾਂਗੇ, ਪਰ ਅਸੀਂ ਸ਼ੁਰੂਆਤ ਕਰੀਏ ਉਸ ਬੀਜ ਤੋਂ ਜਿੱਥੋਂ ਹੋਲਾ ਮਹੱਲਾ ਸ਼ੁਰੂ ਹੁੰਦਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਬਚਨ ਹੈ ਕਿ ਜਦੋਂ ਬਾਬਰ ਨੇ ਹਮਲਾ ਕੀਤਾ ਤੇ ਜਿੰਨੇ ਉੱਥੇ ਮੁਲਾਣੇ ਸਨ, ਜਿੰਨੇ ਬ੍ਰਾਹਮਣ ਸਨ, ਕਿਉਂਕਿ ਉੱਥੇ ਖਿੰਦਵਾਣੀਆਂ, ਪਟਿਆਣੀਆਂ, ਤੁਰਕਾਣੀਆਂ ਸਭ ਦਾ ਜ਼ਿਕਰ ਮਹਾਰਾਜ ਕਰਦੇ ਪਏ, ਪਠਾਣੀਆਂ ਉਹਨਾਂ ਦਾ ਜ਼ਿਕਰ ਕਰਦੇ, ਉਹ ਹਮਲਾ ਕਰ ਰਿਹਾ। ਲੋਕ ਐਸ਼ੋ ਇਸ਼ਰਤ ਵਿੱਚ ਇੰਨਾ ਭੁੱਲ ਗਏ, ਉਹਨਾਂ ਕੋਲ ਬੰਦੂਕਾਂ ਸਿਰਫ ਤਿੱਤਰ ਤੇ ਬਟੇਰੇ ਮਾਰਨ ਵਾਲੀਆਂ ਸਨ, ਬਾਬਰ ਦਾ ਮੁਕਾਬਲਾ ਕਰਨ ਵਾਲੀਆਂ ਨਹੀਂ ਸਨ। ਕਿਉਂਕਿ ਗੁਰੂ ਨਾਨਕ ਸਾਹਿਬ ਨੇ ਪਹਿਲੇ ਜਾਮੇ 'ਚ ਕਿਹਾ, ਜਿਸ ਬੰਦੇ ਕੋਲ ਸ਼ਸਤਰਾਂ ਦਾ ਅਭਿਆਸ ਨਹੀਂ ਤੇ ਜਿਹਦੇ ਕੋਲ ਨਵੀਨ ਸ਼ਸਤਰ ਨਹੀਂ, ਉਹ ਕਦੀ ਜ਼ਾਲਮ ਦਾ ਮੁਕਾਬਲਾ ਨਹੀਂ ਕਰ ਸਕੇਗਾ। ਉੱਥੇ ਨਾ ਕੀਤਾ ਕੀ ਇਹਨਾਂ ਨੇ, ਕੀ ਕੀਤਾ, ਤਵੀਤ ਧਾਗੇ ਸ਼ੁਰੂ ਕਰ ਦਿੱਤੇ, ਜਿਹੜੇ ਅੱਜ ਵੀ ਲੋਕ ਕਰਦੇ ਆ ਜੀ। ਤੇ ਇੱਕ ਮੈਂ ਬੇਨਤੀ ਕਰਾਂਗਾ, ਗੁਰਸਿੱਖੋ, ਜਿਹੜਾ ਬੰਦਾ ਗੁਰੂ ਨਾਨਕ ਦੇ ਸ਼ਬਦ ਨੂੰ ਕਾਗਜ਼ ਤੇ ਲਿਖ ਕੇ ਤਵੀਤ ਬਣਾ ਕੇ ਲੋਕਾਂ ਨੂੰ ਦਿੰਦਾ ਹੈ, ਉਸ ਬੰਦੇ ਦਾ ਲੋਕ ਵੀ ਖਤਮ ਹੋ ਗਿਆ ਤੇ ਉਹਦਾ ਪਰਲੋਕ ਵੀ ਖਤਮ ਹੋ ਗਿਆ ਹੈ। ਮਹਾਰਾਜ ਜੀ ਨੇ ਇੱਕ ਉਦਾਹਰਨ ਲਈ ਪੇਂਡੂ, ਜਿਸ ਬੰਦੇ ਦੇ ਖੇਤ ਨੂੰ ਹੀ ਅੱਗ ਲੱਗ ਜਾਏ, ਖੇਤ ਹੀ ਉੱਜੜ ਜਾਏ, ਤੇ ਯਾਦ ਰੱਖਿਓ ਉਹਦੀਆਂ ਕਦੀ ਭਰੀਆਂ ਬਣ ਕੇ ਖਲਵਾੜੇ ਬਣਦੇ ਹੁੰਦੇ ਆ? ਮਹਾਰਾਜ ਜੀ ਨੇ ਕਿਹਾ, ਤ੍ਰਿਗ ਤਿੰਨਾਂ ਦਾ ਜੀਵਿਆ ਜੇ ਲਿਖ ਲਿਖ ਵੇਚੈ ਨਾਉ, ਖੇਤੀ ਜਿਨ ਕੀ ਉਜੜੈ ਖਲਵਾੜੈ ਕਿਆ ਥਾਉ। ਮੈਂ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ, ਉਸ ਵਕਤ ਕਾਜ਼ੀਆਂ ਮੁੱਲਾਂ ਨੇ, ਕਿਉਂਕਿ ਉਹ ਪੈਸੇ ਦੀ ਖਾਤਰ ਕੌਮੀ ਰੂਪ ਵਿੱਚ ਕਿਸੇ ਨੂੰ ਉੱਭਰ ਨਹੀਂ ਸੰਦੇ ਰਹੇ, ਉਹਨਾਂ ਨੇ ਕਿਹਾ, ਜੀ ਤੁਸੀਂ ਘਬਰਾਓ ਨਾ, ਬਾਬਰ ਚੜ੍ਹ ਕੇ ਆਏਗਾ, ਸਾਡੇ ਕੋਲ ਮੰਤਰ ਨੇ, ਅਸੀਂ ਮੰਤਰ ਦੇ ਨਾਲ ਬਾਰਿਸ਼ ਕਰਾ ਸਕਦੇ ਹਾਂ। ਬਾਬਰ ਚੜ੍ਹ ਕੇ ਆਏਗਾ, ਉਹਦੇ ਸਿਪਾਹੀਆਂ ਨੂੰ ਅਸੀਂ ਤਵੀਤਾਂ ਧਾਗਿਆਂ ਨਾਲ ਅੰਨੇ ਕਰ ਦਿਆਂਗੇ, ਘਬਰਾਓ ਨਾ, ਉਹ ਚੜ੍ਹ ਕੇ ਆਏਗਾ, ਉਹਦੇ ਤੋਪਾਂ ਦੇ ਗੋਲੇ ਵੀ ਨਹੀਂ ਚੱਲਣਗੇ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਬਾਬਰ ਪੂਰੀ ਤਿਆਰੀ ਕਰਕੇ ਆਇਆ, ਉਹਦੇ ਕੋਲ ਸ਼ਸਤਰ ਸਨ। ਉੱਥੇ ਸਤਿਗੁਰਾਂ ਨੇ ਉੱਥੇ ਸ਼ਸਤਰਾਂ ਦਾ ਜ਼ਿਕਰ ਕੀਤਾ। ਅਸੀਂ ਸਤਿਗੁਰੂ ਦਾ ਇਹ ਬਚਨ ਪੜ੍ਹਦੇ ਹਾਂ, ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਤਾਇਆ, ਕਿਉਂਕਿ ਮੁਕਾਬਲਾ ਤਾਂ ਗੁਰੂ ਗੋਬਿੰਦ ਸਿੰਘ ਦਾ ਇਹਨਾਂ ਨਾਲ ਹੀ ਹੈ ਨਾ, ਬਾਬਰ ਕਿਆ ਨਾਲ ਹੈ। ਸਤਿਗੁਰੂ ਕਹਿ ਰਹੇ ਨੇ ਕਰੋੜਾਂ ਪੀਰ, ਇਹਦਾ ਸਿੱਧਾ ਸਪਸ਼ਟ ਅਰਥ ਹੋ ਜਾਂਦਾ ਬਹੁਤ ਜ਼ਿਆਦਾ ਪੀਰ। ਹੁਣ ਇਹ ਨਹੀਂ ਆਪਾਂ ਗਿਣਤੀ ਕਰਨ ਲੱਗ ਪਏ ਵੀ ਕਰੋੜ ਬੰਦਾ ਹੈ ਸੀ ਪੰਜਾਬ 'ਚ, ਸ਼ਬਦ ਵਰਤਿਆ ਕੋਟੀ ਕੁ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ, ਥਾਨ ਮੁਕਾਮ ਜਲੇ ਬਿਜ ਮੰਦਰ ਮੁੱਛ ਮੁੱਛ ਕੁਰ ਲਾਇਆ, ਕੋਈ ਮੁਗਲ ਨਾ ਖੋਵਾ ਅੰਧਾ, ਕਿਨਾਂ ਨਾ ਪਰਚਾ ਲਾਇਆ, ਕੋਈ ਮੁਗਲ ਨਾ ਖੋਵਾ ਅੰਧਾ। ਕੀ ਤਵੀਤ ਧਾਗੇ ਮੰਤਰਾਂ ਨਾਲ ਕੋਈ ਮੁਗਲ ਹਮਲਾਵਰ ਅੰਨਾ ਹੋਇਆ? ਅੱਗੇ ਵੇ ਸਤਿਗੁਰੂ ਬਚਨ ਕਰਦੇ, ਕਿਨਾਂ ਨਾ ਪਰਚਾ ਲਾਇਆ, ਮੁਗਲ ਪਠਾਣਾ ਭਾਈ ਲੜਾਈ, ਅਗਲਾ ਸ਼ਬਦ ਵਰਤਿਆ ਰਣ ਮੈਂ ਤੇਗ ਵਗਾਈ। ਜਿਹੜਾ ਭਾਈ ਸਾਹਿਬ ਪੜ੍ਹ ਰਹੇ ਸਨ ਕਿ ਜੈ ਤੇਗੰਗ, ਇਹ ਤੇਗ ਦੀ ਗੱਲ ਗੁਰੂ ਨਾਨਕ ਸਾਹਿਬ ਸ਼ੁਰੂ ਕਰਦੇ, ਮੁਗਲ ਪਠਾਣਾ ਭਾਈ ਲੜਾਈ ਰਣ ਮੈਂ ਤੇਗ ਵਗਾਈ, ਓਨੀ ਤੁਪਕ ਤਾਣ ਚਲਾਈ, ਉਹਨਾਂ ਨੇ ਬੰਦੂਕਾਂ ਤਾਣ ਕੇ ਸੀਨਿਆਂ 'ਚ ਮਾਰੀਆਂ, ਇੰਨੀ ਖਸਤ ਚੜਾਈ, ਇਹਨਾਂ ਦੇ ਨਿੱਕੇ ਨਿੱਕੇ ਮੌਜੇ ਜੇ, ਸੱਚ ਇਵੇਂ ਸ਼ਿਕਾਰ ਕਰਨ ਵਾਲੇ ਉਹ ਨਿੱਕੀਆਂ ਨਿੱਕੀਆਂ ਬੰਦੂਕਾਂ ਹੱਥਾਂ ਵਿੱਚ ਹੀ ਚਿੜ ਚਿੜ ਕਰ ਗਈਆਂ। ਮਹਾਰਾਜ ਕਹਿੰਦੇ, ਤੁਹਾਡੀ ਤਿਆਰੀ ਹੈ ਸੀ, ਉਹ ਨਵੇਂ ਅਸਲਾਂ ਲੈ ਕੇ ਆ ਰਿਹਾ, ਉਹਦੇ ਕੋਲ ਬੰਦੂਕਾਂ ਨੇ, ਉਹਦੇ ਕੋਲ ਘੋੜੇ ਨੇ, ਖਿਮਾ ਕਰਿਓ। ਇਸ ਹਿੰਦੁਸਤਾਨ ਨੂੰ ਜਿੱਤਣ ਦਾ ਇੱਕ ਕਾਰਨ ਇਹ ਵੀ ਸੀ
ਇੱਥੇ ਲੋਕ ਜ਼ਿਆਦਾ ਖਾਤੀ ਦੀ ਸਵਾਰੀ ਕਰਦੇ ਸਨ, ਉਹ ਘੋੜ ਸਵਾਰੀ ਕਰਦੇ ਤੇਜ਼ ਚੱਲਣ ਵਾਲੇ ਖਾਤੀਆਂ ਤੋਂ ਅੱਗੇ ਨਿਕਲ ਗਏ ਸਨ। ਮਹਾਰਾਜ ਨੇ ਇੱਥੇ ਸ਼ਸਤਰ ਦਾ ਜ਼ਿਕਰ ਕੀਤਾ ਕਿ ਮੁਗਲ ਪਠਾਣਾ ਭਾਈ ਲੜਾਈ ਰਣ ਮੈਂ ਤੇਗ ਵਗਾਈ, ਓਨੀ ਤੁਬਕ ਤਾਣ ਚਲਾਈ, ਓਨੀ ਖਸਤ ਚੜਾਈ, ਜਿਨ ਕੀ ਚੀਰੀ ਦਰਗਹਿ ਪਾਟੀ, ਤਿੰਨਾਂ ਮਰਨਾ ਭਾਈ ਨਾਲ ਕਹਿ ਦਿੱਤਾ, ਇਹਨਾਂ ਦੀਆਂ ਚਿੱਠੀਆਂ ਪਾਟੀਆਂ ਹੋਈਆਂ ਸਨ। ਪਰ ਯਾਦ ਰੱਖਿਓ, ਸ਼ਬਦ ਹੈ ਕਿ ਉਹਨਾਂ ਕੋਲ ਤਿਆਰੀ ਕੋਈ ਨਹੀਂ। ਇੱਕ ਹੋਰ ਬੇਨਤੀ, ਰੁਪਈਆ ਸੀ, ਜਵਾਨੀ ਸੀ, ਪਰ ਹੰਕਾਰ ਨਾਲ ਭਰੇ ਪਏ ਸਨ। ਇਹ ਕਦੀ ਸੋਚਿਆ ਵੀ ਨਹੀਂ ਸੀ ਕਿ ਆਪਣੇ ਘਰਾਂ ਵਿੱਚ ਵੀ ਅਸੀਂ ਪਰਦੇਸੀ ਕਿਸੇ ਦਿਨ ਹੋ ਜਾਣਾ ਹੈ। ਇਹ ਕੁਛ ਸਾਡੇ ਨਾਲ ਹੋਇਆ ਪਿਛਲੇ ਸਮੇਂ, ਯਾਦ ਰੱਖਿਓ। ਮੈਂ ਅੱਗੇ ਬੇਨਤੀ ਕਰਾਂਗਾ, ਸਿੱਖ ਹਰ ਨਵੀਨ ਤੋਂ ਨਵੀਨ ਸ਼ਸਤਰ ਰੱਖ ਸਕਦਾ ਹੈ, ਪਰ ਕਿਰਪਾਨ ਇਹਦਾ ਉਹ ਹੱਥ ਦਾ ਡੰਡਾ ਹੈ, ਇਹ ਫਿਰ ਵੀ ਸਭ ਤੋਂ ਸਰਵੋਤਮ ਹੈ। ਇਹ ਬੰਦੂਕਾਂ ਹੋਣ, ਤੋਪਾਂ ਹੋਣ, ਕਿਰਪਾਨ ਜਿਹੜੀ ਹੈ ਸਭ ਤੋਂ ਵੱਡਾ ਯੋਗਦਾਨ ਪਾਉਂਦੀ ਹੈ। ਇਸ ਬੇਨਤੀ ਨੂੰ ਫਿਰ ਸੁਣਿਓ। ਦੇਖੋ ਮੈਂ ਸ਼ਬਦ ਵਰਤਣ ਲੱਗਾ, ਇੱਕ ਸ਼ਬਦ ਤੁਸੀਂ ਸਾਰੇ ਪੜ੍ਹਦੇ ਸੁਣਦੇ ਹੋ, ਜਿਨ ਸਿਰ ਸੋਹਨ ਪੱਟੀਆਂ, ਮਾਂਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁਨੀਅਨ, ਗੱਲ ਵਿੱਚ ਆਵੇ ਧੂੜ। ਆਸੀ ਕੌਮੀ ਅਣਖ ਜਿਹੜੀ ਮਰੀ ਹੋਈ ਤੇ ਸੁੱਤੀ ਹੋਈ ਨੂੰ ਗੁਰੂ ਨਾਨਕ ਦੀ ਜੋਤ ਨੇ ਜਗਾਇਆ ਹੈ। ਤੁਸੀਂ ਉਸ ਵਕਤ ਦੀ ਤਵਾਰੀਖ ਪੜ੍ਹੋ, ਕੋਈ ਇਤਿਹਾਸਕਾਰ, ਕੋਈ ਉਸ ਵਕਤ ਦਾ ਸਮਕਾਲੀ ਲੇਖਕ ਇੰਨੀ ਉੱਚੀ ਜ਼ੁਰਤ ਭਰੀ ਗੱਲ ਕਰ ਸਕੇਗਾ? ਇੱਥੇ ਸਤਿਗੁਰੂ ਨੇ ਦੋਨੋਂ ਪੱਖ ਰੱਖੇ, ਉਹਦੇ ਜ਼ੁਲਮ ਦੀ ਦਾਸਤਾਨ ਕਹੀ ਤੇ ਦੂਜੇ ਪਾਸੇ ਲੋਕਾਂ ਦੀ ਗਿਰਾਵਟ ਦਾ ਜ਼ਿਕਰ ਬਾਬਾ ਜੀ ਨੇ ਰੱਜ ਕੇ ਬਾਣੀ 'ਚ ਕੀਤਾ। ਹੁਣ ਥੋੜ੍ਹਾ ਜਿਹਾ ਚਲੋ ਇਹਦੇ ਅਰਥਾਂ ਦੀ ਇੰਨੀ ਲੋੜ ਨਹੀਂ। ਜਿਨ ਸਿਰ ਸੋਨ ਪੱਟੀਆਂ, ਮਾਂਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁਨੀਅਨ, ਗੱਲ ਵਿੱਚ ਆਵੇ ਧੂੜ। ਮਹਿਲਾਂ ਅੰਦਰ ਖੁੰਦੀਆਂ, ਹੁਣ ਬਹਿ ਨਾ ਮਿਲਣਾ ਹਦੂਰ। ਪਰ ਇਹ ਵਿਚਾਰ ਨੂੰ ਫੋਕੀ ਨਹੀਂ ਰਹਿਣ ਦਿੱਤਾ। ਆਦੇਸ਼ ਬਾਬਾ ਆਦੇਸ਼, ਆਦ ਪੁਰਖ ਤੇਰਾ ਅੰਤ ਨਾ ਪਾਇਆ, ਤੂੰ ਕਰ ਕਰ ਦੇਖੈ ਵੇਸ। ਜਦੋਂ ਸਿਆਂ ਵਿਆਹੀਆਂ, ਲਾੜੇ ਸੋਹਨ ਪਾਸ, ਹਿੰਡੋਲੀ ਚਲ ਆਈਆਂ, ਦੰਦ ਖੰਡ ਕੀਤੇ ਰਾਸ, ਉਪਰੋਂ ਪਾਣੀ ਵਾਰੀਐ ਝੱਲੇ ਚਮਕਣ ਪਾਸ, 1 ਲੱਖ ਲੈਣ ਬਹਿ ਹੇਠੀਆਂ। ਇੰਨਾ ਰੁਪਈਆ ਲੋਕਾਂ ਦੇ ਕੋਲ, ਪਈਏ ਦੀ ਕਮੀ ਨਹੀਂ ਸੀ। ਮੈਂ ਕਿਉਂ ਕਿਹਾ, ਜਿਨ੍ਹਾਂ ਨੂੰ ਮੁਗਲਾਂ ਨੇ ਸੱਚ ਏਵੇ ਉਹਨਾਂ ਧੀਆਂ ਦੇ ਕੇਸ ਕੱਟ ਦਿੱਤੇ, ਉਹਨਾਂ ਦੇ ਗਲ ਵਿੱਚ ਰੱਸੀਆਂ ਪਾ ਕੇ ਪਸ਼ੂਆਂ ਦੀ ਤਰ੍ਹਾਂ ਉਹਨਾਂ ਨੂੰ ਖਿੱਚਿਆ ਗਿਆ, ਉਹਨਾਂ ਦੀਆਂ ਮੋਤੀਆਂ ਦੀਆਂ ਮਾਲਾਂ ਚਿੜ ਚਿੜ ਕਰਕੇ ਟੁੱਟ ਗਈਆਂ, ਮੇਰੇ ਗੁਰੂ ਨਾਨਕ ਨੇ ਆਵਾਜ਼ ਉਠਾਈ। ਜਦੋਂ ਅਬਦਾਲੀ ਪਾਣੀਪਤ ਨੂੰ ਜਿੱਤ ਕੇ ਮਰਾਠਿਆਂ ਦੀ ਲੱਕ ਤੋੜ ਕੇ ਨਿਕਲਿਆ, 2200 ਧੀਆਂ ਪੈਣਾ ਹਿੰਦੁਸਤਾਨ ਦੀਆਂ ਬੰਨ ਕੇ ਗਿਆ, ਮੇਰੇ ਗੁਰੂ ਨਾਨਕ ਦੇ ਸਿੱਖਾਂ ਨੇ, ਗੁਰੂ ਗੋਬਿੰਦ ਸਿੰਘ ਦੇ ਖੋਲੇ ਮਹੱਲੇ ਨੇ, ਸੱਚੀ ਇਹ ਵੇਖੇ 2200 ਦੀਆਂ 2200 ਘਰਾਂ ਵਿੱਚ ਮੋੜੀਆਂ ਨੇ ਉਹਨਾਂ ਦੇ ਗਲਾ। ਇਹ ਹੋਲਾ ਮਹੱਲਾ ਕੇਵਲ, ਮੈਂ ਅੱਜ ਵੀ ਉੱਥੇ ਗੱਤਕੇ ਦਾ ਮੈਂ ਕਿਹਾ, ਇਹਨੂੰ ਨਾਟਕ ਮਤ ਸਮਝੀਏ, ਸੱਚ ਇਹ ਵੇ ਇਹਦੀਆਂ ਜੜ੍ਹਾਂ ਬੰਡੀਆਂ ਡੂੰਘੀਆਂ। ਹੁਣ ਦੇਖੋ ਜਦੋਂ ਅਸੀਂ ਇਹ ਬਚਨ ਪੜ੍ਹਨੇ ਕਿ ਉਹਨਾਂ ਦੇ ਗਲਾਂ 'ਚ ਰੱਸੀਆਂ ਪਾ ਦਿੱਤੀਆਂ ਗਈਆਂ, 1 ਲੱਖ ਲੈਣ ਬਹਿਟੀਆਂ, 1 ਲੱਖ ਲੈਣ ਖੜੀਆਂ, ਗਰੀ ਸੁਹਾਰੇ ਖਾਂਦੀਆਂ, ਮਾਨਣ ਸੇਜੜੀਆਂ, 3 ਗਲ ਸਿਲਕਾਂ ਪਾਈਆਂ, ਟੁੱਟਣ ਮੋਤ ਸਰੀਆਂ। ਅਗਲਾ ਬਚਨ ਪਤਾ ਕੀ ਹੈ, ਧਨ ਜੋਬਨ ਦੋਏ ਵੈਰੀ ਹੋਏ। ਜਿਸ ਕਮਿਊਨਿਟੀ ਵਿੱਚ ਸਿਰ ਪੈਸਾ ਅਤੇ ਸਿਰ ਵਾਸ਼ਨਾ ਰਹਿ ਜਾਏਗੀ, ਯਾਦ ਰੱਖਿਓ ਉਹ ਬੰਦੇ ਅੱਜ ਵੀ ਖਤਮ ਅਤੇ ਉਹ ਕਮਿਊਨਿਟੀ ਕੱਲ੍ਹ ਵੀ ਖਤਮ ਹੈ। ਇਕੱਲੇ ਸਿੱਖ ਨਹੀਂ, ਜਿਸ ਥਾਂ 'ਤੇ ਪੈਸਾ, ਜਵਾਨੀ ਅਤੇ ਸਿਰਫ ਵਾਸ਼ਨਾ ਦੀ ਪੂਰਤੀ ਰਹਿ ਜਾਏਗੀ, ਸਿੱਖ ਰਾਜ ਦੇ ਅੰਤ ਦਾ ਕਾਰਨ ਵੀ ਇੱਕ ਇਹ ਸੀ ਜਿਹੜਾ ਅਸੀਂ ਕਹਿਣ ਤੋਂ ਸੰਕੋਚ ਨਹੀਂ ਖਾਂ। ਹਜ਼ੂਰ ਨੇ ਉੱਥੇ ਕਿਹਾ, ਤਨ ਜੋਬਨ ਦੋ ਵੈਰੀ ਹੋਏ, ਜਿੰਨੀ ਰੱਖੇ ਰੰਗ ਲਾਏ, ਦੂਤਾਂ ਨੂੰ ਫਰਮਾਇਆ ਲੈ ਚੱਲੇ ਪਤ ਗਵਾਏ। ਇੱਥੇ ਇੱਕ ਹੋਰ ਬੇਨਤੀ ਹੈ, ਮਹਾਰਾਜ ਨੇ ਜਿਹੜਾ ਸ਼ਬਦ ਬਾਬਰ ਲਈ ਵਰਤਿਆ, ਇਹ ਠੀਕ ਹੈ, ਬਾਬਰ ਵਾਣੀ ਫਿਰ ਗਈ ਕੋਇਰ ਨਾ ਰੋਟੀ ਖਾਏ, ਠੀਕ ਹੈ ਨਾ ਜੀ। ਅਤੇ ਅੱਜ ਅਸੀਂ ਕੀਰਤਨ ਕਰਦਿਆਂ ਕਹਿੰਦੇ ਹਾਂ ਕਿ ਬਾਬਰ ਵਾਣੀ ਦੇ 4 ਸ਼ਬਦ ਨੇ, ਹਾਂਜੀ। ਮੇਰੇ ਮਨ 'ਚ ਇੱਕ ਦਿਨ ਪਾਠ ਕਰਕੇ ਆਏ, ਇਹ ਬਾਬਰ ਵਾਣੀ ਸ਼ਬਦ ਜ਼ੁਲਮ ਦੇ ਲਫ਼ਜ਼ ਨੇ, ਇਹ ਤੁਰਕੀ ਬਾਣੀ ਅਰਥ ਨਾ ਕਰੀਏ। ਬਾਬਰ ਵਾਣੀ ਫਿਰ ਗਈ ਕੋਇਰ ਨਾ ਰੋਟੀ ਖਾਏ, ਉਹਦੀ ਦੋਈ ਫਿਰ ਗਈ, ਬਾਬਰ ਦੀ ਦੋਈ ਫਿਰ ਗਈ। ਸੱਚ ਇਹ ਵੇ ਕਿ ਬਾਬਰ ਦੀ ਬਾਣੀ ਨੂੰ ਗੁਰੂ ਨਾਨਕ ਦੀ ਅੰਮ੍ਰਿਤ ਬਾਣੀ ਨੇ ਮੋੜ ਕੇ ਰੱਖ ਦਿੱਤਾ ਹੈ। ਤੁਸੀਂ ਸਿਆਣੇ ਬੈਠੇ ਹੋ, ਬਾਬਰ ਬਾਣੀ ਦਾ ਅਰਥ ਧੁਰਕੀ ਬਾਣੀ, ਚਲੋ ਹੈ ਜੈਸੀ ਮੈਂ ਵੇ ਖਸਮ ਕੀ ਬਾਣੀ। ਧੰਨ ਗੁਰੂ ਨਾਨਕ ਸਾਹਿਬ ਨੇ ਜਿਹੜੇ ਸ਼ਬਦ ਵਰਤੇ, ਉਹਨਾਂ ਨੇ ਵਰਤਿਆ ਕਿ ਮੁਗਲ ਜਮਦੂਤ ਬਣ ਕੇ ਆਇਆ ਹੈ, ਇਹਦੇ ਸਿਪਾਹੀ ਖਲਕੇ ਕੁੱਤੇ ਬਣ ਕੇ ਆਏ, ਹਿੰਦੁਸਤਾਨ ਦੀਆਂ ਬਹੁ ਬੇਟੀਆਂ ਦੇ ਤਨ ਇਸ ਤਰ੍ਹਾਂ ਨੋਚ ਸੱਟੇ ਜਿਵੇਂ ਹੀਰਿਆਂ, ਕੀਮਤੀ ਹੀਰੇ ਜਿਵੇਂ ਮਿੱਟੀ ਵਿੱਚ ਰੋਲ ਦਿੱਤੇ।
ਇਹ ਬਚਨ ਤੁਸੀਂ ਪੜ੍ਹਦੇ ਹੋ, ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੇ ਦੋਸ਼ ਨਾ ਦੇਈ ਕਰਤਾ ਅੱਗੇ ਕੀ ਹੈ, ਜੰਮ ਕਰ ਮੁਗਲ ਚੜਾਇਆ। ਮੈਂ ਬੇਨਤੀ ਕਰਾਂਗਾ ਕਿਤੇ ਤਵਾਰੀਖ 'ਚ ਉਸ ਵੇਲੇ ਮਿਲੇਗਾ, ਜਿਹੜੇ ਅੱਜ ਦਾਅਵੇ ਬੜੇ ਵੱਡੇ ਵੱਡੇ ਕਰਦੇ ਆ ਆਪਣੇ ਇਸ ਰਾਜ ਭਾਗ ਨੂੰ ਲੈ ਕੇ। ਮੈਂ ਸਵੇਰੇ ਹੀ ਅਰਜ਼ ਕੀਤੀ ਸੀ। ਚਲੋ ਇਹ ਗੱਲ ਹੋਰ, ਰੱਬ ਦੀ ਬਣਾਈ ਹੋਈ ਅਨੇਕਤਾ ਨੂੰ ਤੁਸੀਂ ਈਰਖਾ ਅਧੀਨ ਹੋ ਕੇ ਆਪਣੇ ਮੁਤਸਵ ਵਿੱਚ ਏਕਤਾ ਦੇ ਸੂਤਰ ਵਿੱਚ ਬੰਨਣ ਦਾ ਯਤਨ ਕਰੋਗੇ ਨੇ, ਏਕਤਾ ਵਿੱਚ ਨਹੀਂ ਬੰਨਣਾ। ਮੇਰੀ ਗੱਲ ਸੁਣਿਓ, ਰੱਬ ਦੀ ਬਣਾਈ ਹੋਈ ਅਨੇਕਤਾ ਹੈ, ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਵਿੱਚ ਜਦੋਂ ਰੱਬ ਦੇ ਨਾਮ ਆਉਂਦੇ ਨੇ ਉਹਦੇ ਵਿੱਚ ਸੰਕੀਰਨਤਾ ਨਹੀਂ, ਉਹਦੇ ਵਿੱਚ ਨਾਵਾਂ ਵਿੱਚ ਅਨੇਕਤਾ ਝਲਕਦੀ ਹੈ, ਉਸ ਅਨੇਕਤਾ ਵਿੱਚ ਏਕਤਾ ਦਾ ਸੂਤਰ ਹੈ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਏ, ਕੀ ਇਹ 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 ਏਡੀ ਵੱਡੀ ਗੱਲ ਨਹੀਂ? ਮਹਾਰਾਜ ਉਹਨਾਂ ਨੇ ਬਖਸ਼ਿਸ਼ ਕੀਤੀ। ਮੈਂ ਪਿਛਲੇ ਦਿਨ ਹੀ ਕਿਹਾ ਕਿ ਔਰੰਗਜ਼ੇਬ ਨੇ ਕਿਹਾ ਮੈਂ ਦੋ ਤੋਂ ਇੱਕ ਕਰ ਦਿਆਂਗਾ। ਗੁਰੂ ਤੇਗ ਬਹਾਦਰ ਕਹਿੰਦਾ ਕਦਾ ਹੋ ਹੀ ਨਹੀਂ ਸਕਦਾ, ਤੂੰ ਦੋ ਤੋਂ ਇੱਕ ਕਰਨ ਲੱਗਾ। ਯਾਦ ਰੱਖੀ, ਸਮਾਂ ਆਉਂਦਾ ਪਿਆ ਇੱਥੇ ਦੋ ਤੋਂ ਤਿੰਨ ਖੜੇ ਹੁੰਦੇ ਪਏ। ਇਸ ਕਰਕੇ ਜਿਹੜੀ ਰੱਬ ਦੀ ਬਣਾਈ ਧਰਮ ਦੀ ਖੇਡ ਹੈ, ਉਹਨੂੰ ਕਿਵੇਂ ਆਪਾਂ ਇਸ ਢੰਗ ਨਾਲ ਕਹਿ ਸਕਦੇ ਅਸੀਂ ਤੋੜ ਦਈਏ? ਇੱਥੇ ਸਤਿਗੁਰੂ ਨੇ ਜੰਮ ਕਰ ਮੁਗਲ ਚੜਾਇਆ ਅਤੇ ਉਹਦੇ ਸਿਪਾਹੀਆਂ ਲਈ ਸ਼ਬਦ ਵਰਤਿਆ, ਰਤਨ ਵਿਗਾੜ ਵਗੋਏ ਕੁੱਤੀ ਮੋਇਆ ਸਾਰ ਨਾ ਕਾਈ। ਧੰਨ ਗੁਰੂ ਨਾਨਕ ਸਾਹਿਬ ਨੇ ਸ਼ੁਰੂਆਤ ਕਰ ਦਿੱਤੀ। ਚਲੋ ਸਾਡੇ ਵਿਦਵਾਨ ਇਹ ਕਹਿੰਦੇ ਆ ਗੁਰੂ ਅੰਗਦ ਸਾਹਿਬ ਜੀ ਦਾ ਸਮਾਂ ਆ ਗਿਆ, ਉਹਨਾਂ ਦੇ ਬਾਰੇ ਇੱਕ ਨਵੀਂ ਸ਼ਬਦ ਵਰਤਿਆ ਗੁਰੂ ਕੇ ਰਬਾਬੀਆਂ ਨੇ। ਹੁਣ ਦੇਖੋ, ਮੈਂ ਕੱਲ੍ਹ ਵੀ ਅੱਜ ਵੀ ਕਿਹਾ ਤਖਤ ਸਾਹਿਬ ਮਹਾਰਾਜ ਦਾ ਸਵਰੂਪ, ਇਹ ਮੰਜੀ ਸਾਹਿਬ ਵੀ ਕਿਹਾ ਸੀ, ਇਹ ਚੰਦੋਵੇ, ਇਹ ਸ਼ਸਤਰ, ਇਹ ਚੌਰ, ਇਹ ਦੀਵਾਨ, ਇਹ ਦਰਬਾਰ, ਇਹ ਪਾਤਸ਼ਾਹ, ਇਹ ਜਿੰਨੇ ਲਫ਼ਜ਼ ਨੇ ਕੇਵਲ ਤਾਂ ਕੇਵਲ ਸਜਾਵਟ ਲਈ ਨਹੀਂ, ਇਸ ਹਰ ਲਫ਼ਜ਼ ਦੇ ਪਿੱਛੇ ਗੁਰੂ ਘਰ ਦਾ ਸਿਧਾਂਤ ਲੁਕਿਆ ਹੋਇਆ ਹੈ। ਫਿਰ ਸੁਣਿਓ, ਗੁਰੂ ਅੰਗਦ ਸਾਹਿਬ ਲਈ ਰਬਾਬੀਆਂ ਨੇ ਸ਼ਬਦ ਪਾਤਸ਼ਾਹ ਵਰਤਿਆ ਹੈ, ਹਾਲਾਂਕਿ ਪਾਤਸ਼ਾਹ ਸ਼ਬਦ ਜਿਹੜਾ ਬਾਦਸ਼ਾਹ ਲਈ ਵੀ ਅਰਥੀ ਵਰਤਨੇ, ਬਾਦਸ਼ਾਹ ਪਾਤਸ਼ਾਹ ਦੇ ਅਰਥ ਤਕਰੀਬਨ ਇੱਕੋ ਹੀ ਨੇ। ਸਭ ਤੋਂ ਪਹਿਲਾਂ ਹਾਲਾਂਕਿ ਗੁਰੂ ਨਾਨਕ ਸਾਹਿਬ ਨੇ ਖੁਦ ਆਪਣੀ ਰਚਨਾ ਤੋਂ ਬੰਦਗੀ ਕਰਨ ਵਾਲੇ ਨੂੰ ਪਾਤਸ਼ਾਹ ਕਿਹਾ, ਉਹਨਾਂ ਨੇ ਸੋਦਰ ਦੇ ਵਿੱਚ ਇਹ ਚੈਲੰਜ ਕੀਤਾ ਕਿ ਰੱਬ ਤੋਂ ਵੱਡਾ ਕੋਈ ਪਾਤਸ਼ਾਹ ਨਹੀਂ। ਸੋ ਪਾਤਸ਼ਾਹ ਸ਼ਾਹ ਪਤ ਸਾਹਿਬ ਨਾਨਕ ਰਹਿਣ ਰਜ਼ਾਈ। ਇਹ ਨੁਕਤੇ ਵਾਚਨ ਵਾਲੇ ਨੇ। ਸਰਕਾਰ ਜਿਹੜੇ ਲੋਕ ਸਦੀਆਂ ਤੱਕ ਕੰਮ ਕਰਦੇ ਆ ਉਹਦੇ ਪਿੱਛੇ ਬੀਜ ਲੁਕਿਆ ਹੁੰਦਾ ਸੂਖਸ਼ਮ। ਉੱਥੇ ਇਹ ਆਵਾਜ਼ ਸੀ ਕਿ ਪਾਤਸ਼ਾਹ ਕੇਵਲ ਪਰਮਾਤਮਾ ਹੈ, ਉਹ ਪਾਤਸ਼ਾਹ ਦਾ ਪਾਤਸ਼ਾਹ ਹੈ। ਇੱਥੋਂ ਤੱਕ ਸ਼ਬਦ ਵਰਤਿਆ ਜਿਸ ਨੂੰ ਬਖਸ਼ੇ ਸਿਵਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ ਤੇ ਝੌਂਪੜੀ 'ਚ ਰਹਿਣ ਵਾਲਾ ਬੰਦਗੀ ਕਰਨ ਵਾਲਾ ਵੀ ਪਾਤਸ਼ਾਹ ਹੈ। ਗੁਰੂ ਅੰਗਦ ਸਾਹਿਬ ਲਈ ਫਿਰ ਬਾਬੀਆਂ ਨੇ ਖੁੱਲ੍ਹ ਕੇ ਸ਼ਬਦ ਵਰਤਿਆ, ਹੋਵੇ ਸਿਵਤ ਖਸਮ ਦੀ ਨੂਰ ਅਰਸ਼ੋਂ ਕੁਰਸੋਂ ਝੱਟੀਏ। ਇਹ ਗੁਰੂ ਅੰਗਦ ਸਾਹਿਬ ਦੀ ਸਿਵਤ ਵਿੱਚ ਹੈ। ਤੁਧ ਡਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਏ। ਇਹ ਪਾਤਸ਼ਾਹ ਸ਼ਬਦ ਵਰਤਿਆ। ਮੈਂ ਆਪ ਨੂੰ ਬੇਨਤੀ ਕਰਾਂ, ਜਦੋਂ ਗੁਰਦੇਵ ਨੇ ਰੱਬ ਦੇ ਸਿੰਘਾਸਨ ਦੀ, ਰੱਬ ਦੇ ਤਖਤ ਦੀ, ਰੱਬ ਦੇ ਹੁਕਮ ਦੀ ਗੱਲ ਕੀਤੀ, ਉਹਦੇ ਵਿੱਚ ਸਿੱਧ ਕਰ ਦਿੱਤਾ ਕਿ ਰੱਬ ਦਾ ਤਖਤ ਸੁੱਚਾ ਹੈ, ਸੱਚਾ ਹੈ, ਬਾਕੀ ਸਭ ਝੂਠੇ ਨੇ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਸਿਰ ਸ਼ਾਹ ਪਾਤਸ਼ਾਹ ਨਿਹਚਲ ਚੌਰ ਛੱਤ। ਮੇਰੀ ਬੇਨਤੀ ਸੁਣਿਓ ਧਿਆਨ ਨਾਲ, ਮੈਂ ਬੜਾ ਸੰਖੇਪ ਜਿਹਾ ਚੱਲਾਂਗਾ। ਉਸ ਤੋਂ ਬਾਅਦ ਗੁਰੂ ਅੰਗਦ ਸਾਹਿਬ ਮਹਾਰਾਜ ਗੁਰਤਾ ਗੱਦੀ 'ਤੇ ਅਸੀਨ ਹੁੰਦੇ ਨੇ। ਸਾਡੀ ਤਵਾਰੀ ਕਹਿੰਦੀ ਹੈ ਖਮਾਈਓ ਆਉਂਦਾ, ਬਾਬਰ ਮਿਲਦਾ, ਬਾਬੇ ਕੇ ਅਤੇ ਬਾਬਰ ਕੇ ਪੈਰਲ ਚੱਲਦੇ ਆ। ਯਾਦ ਰੱਖਿਓ, ਬਾਬਰ ਕਿਆਂ ਦੇ ਤੱਪੜ ਰੁਲ ਗਏ ਆ, ਬਾਬੇ ਦਿਆਂ ਕਿਆਂ ਦੇ ਨਿਸ਼ਾਨ ਅੱਜ ਪੂਰੇ ਸੰਸਾਰ ਵਿੱਚ ਚੱਲਦੇ ਪਏ ਆ। ਇਹ ਇਹ ਪਰਮਾ ਬਾਬਾ ਸਤਿਗੁਰੂ ਨੇ ਕਿਹਾ ਬਾਬੇ ਕੇ ਬਾਬਰ ਕੇ ਦੋ ਆਪ ਕੀਏ ਪਰਮੇਸ਼ਰ ਸੋ। ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਕੋਲ ਖਮਾਈਓ ਆਉਂਦਾ, ਕਨੌਜ ਦੇ ਮੈਦਾਨ 'ਚੋਂ ਖਾ ਰਿਹਾ ਸ਼ੇਰ ਸ਼ਾਹ ਸੂਰੀ ਤੋਂ, ਹਜ਼ੂਰ ਬੱਚਿਆਂ ਨਾਲ ਬੱਚਿਆਂ ਨੂੰ ਪੜ੍ਹਾ ਰਹੇ ਨੇ, ਇਹ ਸਾਰੇ ਤੁਸੀਂ ਸੁਣਾਉਂਦੇ ਹੋ। ਉਹ ਖਿੱਚ ਗਿਆ। ਯਾਦ ਰੱਖਿਓ, ਬੰਦਾ ਕਈ ਵਾਰੀ ਕੁਰਸੀ ਤੋਂ ਲੈ ਜਾਂਦਾ ਹੈ ਅਤੇ ਕੁਰਸੀ ਦੀ ਜਿਹੜੀ ਮਾਣੀ ਕੋਈ ਖੌਮੇ ਵੇ ਉਹ ਬੰਦੇ ਨੂੰ ਨਹੀਂ ਜੇ ਲੈਣ ਦਿੰਦੀ। ਉਹਨੇ ਕਿਹਾ ਮੈਂ ਹਾਰਿਆ ਜ਼ਰੂਰ ਹਾਂ ਪਰ ਆਖਰ ਮੈਂ ਬਾਦਸ਼ਾਹ ਰਿਹਾ। ਉਹਨੇ ਤਲਵਾਰ ਦੇ ਮੁੱਠੇ 'ਤੇ ਹੱਥ ਪਾਇਆ, ਇਹ ਸੱਚੇ ਪਾਤਸ਼ਾਹ ਦੇ ਘਰੋਂ ਇੱਕ ਆਵਾਜ਼ ਆਈ, ਉਹ ਦਰਵੇਸ਼ ਤੇ ਤਲਵਾਰ ਚੁੱਕਣ ਵਾਲਿਆ
कनौज के मैदान में शेरशाह सूरी के सामने तेरी तलवार खुंडी क्यों हो गई। मैं बेनती करा इधर बाबे क्या बाद विच गुरु अमरदास आ गए। इत्थे एक होर नुकता वाचन वाला है, मैं ये मंजी साहब भी कहा गुरु घर विच उम्रमद हुण असीं सारे सुनाने जिहड़ा सेवा करदा गद्दी उहनूं मिलदी है, जिहड़ा सेवा करदा उहनूं इक तख्त मिलदा है। याद रखियो बाबे बुढ़े ने 113 साल सेवा की पर सेखी बन के रहा है। उहदे जिन्नी सेवा किसे कर लेनी, सिक्खी दी हद है। एक होर मेरी बेनती, मैं चावला साहब ने कहा वो खालसा जी तुसीं सिखां दी गल करो, शहीदां दी गल डट के करो, पर इन्ना ना करो कि उन्हां दी गल करदिआं करदिआं गुरु तुहानूं भुल जाए। अज साडी इह प्रॉब्लम खड़ी हो रही, असीं गुरु नूं भुलने पए आ। ते जो शहीद देश वर्तन सब तो पहला साडा सिर लाणगे, तुहानूं किन्ने कह दिता साडियां सिफतां करो, उहदियां सिफतां करो जिहदे चरणां विच असीं सीस रखिआ। मेरी गल का गुस्सा ना करो, सच्चाई है जी। अच हुण इत्थे धन गुरु अमरदास महाराज गुरता गद्दी ते बैठदे ते एक विलखण जी गल कही। मैं कल भी कहा कि जी नहीं जी असीं तर्क दे लिहाज नाल अर्थ करांगे, तर्क मर जाएगा, गुरबाणी दे अर्थ तर्क नहीं कर सकेगा। हुण एक तुक है सो टिक्का, यह भी तख्त नाल संबंधित है। सो बहना सोई दीवान प्यू दादे जे विहा पोता परवान, क्योंकि इत्थे शब्द जे विहा है ना, ते जे ऐड़े नाल बोल दिता अर्थ गलत हो जाने। जे विहा दर ते खाना, ते जे विहा उहदे वर्गा। सो टिक्का, टिक्का दा अर्थ है मत्थे दा नूर। सो बहना, बहना दर ते तख्त गद्दी। सोई दीवान, दीवान दर ते जिवें तुसी दरबार विच बैठे हो। प्यू दादे जे विहा, इहदे अर्थ सिद्धे प्यो दादे वर्गा, प्यो दादे जे विहा पोता, जदों ये पौड़ी समाप्त हुंदी फिर पोतरा हुंदा है। इहदा पाठ रोज़ करिया करो। इहना हुण कह दिओ जी रहत मेरा चुक के कित्थे लिखिआ रोज़ करिए, उत्थे कहा घट्टो घट्ट इन्नी पाणी पढ़ो, सारा दिन उम्र घटदी होवे ते नितनेम वधा देना चाहीदा है, बाणी नहीं घटानी चाहीदी कदी। हुण इत्थे सो टिक्का सो बहना सोई दीवान प्यो दादे जे विहा पोता परवान। सुनो दादा तां हो गया गुरु नानक साहब, ते प्यो हो गया गुरु अंगद साहब, ते पोतरा हो गया गुरु अमरदास। यही अर्थ कीते ने ना। तर्क कदी मन्नेगा कि गुरु अंगद देव गुरु अमरदास तो 25 साल बाद भी जन्म होया है, 25 साल बाद भी जन्मे आ। जिहड़ा 25 साल पहला जन्म लेके आया है वह सची मुची पुत्र बना दिता, जिहड़ा बाद जमया उहनूं प्यो बना दिता। ते जे लोकां गल करंगे हसो ही नहीं कहणगे, नहीं इत्थे तर्क दी मौत हो जाएगी। मेरी फिर बेनती सुनियो, इत्थे तर्क उम्र दा तकाजा नहीं करेगा, इत्थे सिर्फ इन्नी गल कीती जाएगी रूहानियत दी। इत्थे 25 साल छोटा बाद भी जन्म लैण वाला बाबा लैणा गुरु अंगद बन के प्यो बन जांदा है, ते 25 साल पहला जन्म लैण वाला बाबा अमरदास वह गुरु अंगद देव दा बेटा बन जांदा है। यही कारण इत्थे दादे तो गद्दी पोते कोल जांदी है, ते 8 साल दा पोता तन छड्डन लग्गिया कहिंदा बाबा बसे ग्राम बकाले। कैसी खेड है चर्ज इथों दी। हुण फिर बेनती सुनो, सो टिक्का सो बहना सोई दीवान प्यो दादे जे विहा पोता परवान। इत्थे टिक्का बहना ते दीवान ये इशारे करदे पए सन के इस तख्त नाल टक्कर लैणी है, पर फोकियां गल्लां नहीं, रूहानियत तख्त है। गुरु रामदास महाराज आए ते भट्टा ने शरेआम लिखिया राज जोग तख्त दियन गुरु रामदास। राज जोग तख्त वरत्या, एक बचन रोज हरिमंदर साहब विच पढ़िया जांदा है। ते मैं बेनती करना हुन्ना मेहता साहब बैठिया रोज हाजरी भरदे आ, खालसा जी जिन्नियां तुहाडे कोल थावां स्पिरिचुअल ने दुनिया विच किसे धर्म कोल इन्नियां स्पिरिचुअल थावां नहीं जी। ये डंके दी इमारतां ने किलियां, ये किले ने कले। गुरु रामदास दे दर दी हाजरी जरूर भरिया करो। अज असी सीसगंज साहब मत्था टेकन गए, अस्थान ते पहला ओही सी ना सीसगंज, उत्थे गुरु ग्रंथ साहब नमस्कार कीती। मैनू सामने वह अकाल भूंगा, असी जरूर इत्थे प्रोग्राम रखांगे भोरा साहब भी ते सीसगंज भी। उत्थे मैनू याद आया इत्थे गुरु गोबिंद सिंह ने अपना पूर्ण तेज प्रताप छड के 9 साल की उम्र च बचन किया सी। इत्थे कहा सी जैतिया कोई सिख नहीं सी, जो साडा इतिहास कहिंदा
ਉਹਨਾਂ ਕਿਹਾ ਕੋਈ ਪਹਿਚਾਨ ਇੱਥੇ ਗੁਰੂ ਗੋਬਿੰਦ ਸਿੰਘ ਨੇ ਪਿਤਾ ਦੇ ਸੀਸ ਵਿੱਚੋਂ ਲਪਟਾਂ ਨਿਕਲ ਰਹੀਆਂ ਸਨ ਕਹਿ ਰਹੇ ਸਨ ਇਹੋ ਜਿਹਾ ਸਿੱਖ ਦਾ ਸਰੂਪ ਬਣਾਵਾਂਗਾ ਜਿਵੇਂ ਬਗਲਿਆਂ ਵਿੱਚੋਂ ਖੰਸ ਪਛਾਣਿਆ ਜਾਂਦਾ ਹੈ ਇਹੋ ਜਿਹਾ ਸਰੂਪ ਬਣਾਵਾਂਗਾ ਜਿਵੇਂ ਮਿਰਗਾਂ ਦੇ ਵਿੱਚੋਂ ਸ਼ੇਰ ਪਹਿਚਾਣਿਆ ਜਾਂਦਾ ਹੈ ਇੱਥੇ ਭਾਈ ਨੂੰ ਨਾ ਕੇ ਸੀਨੇ ਨਾਲ ਕਿਹਾ ਰੰਗਰੇਟੇ ਗੁਰੂ ਕੇ ਬੇਟੇ ਸਦਾ ਪੰਥ ਸੰਗ ਸਮੇਟੇ ਤਿੰਨ ਸ਼ਬਦ ਕਹੇ ਸਨ ਰੰਗਰੇਟੇ ਗੁਰੂ ਕੇ ਬੇਟੇ ਪੰਥ ਸੰਗ ਸਮੇਟੇ ਮਹਾਰਾਜ ਕਹਿਣ ਲੱਗੇ ਕੁਝ ਮੰਗ ਹੱਥ ਜੋੜ ਕੇ ਕਹਿੰਦਾ ਅੰਮ੍ਰਿਤ ਸਰ ਕੇ ਇਸ਼ਨਾਨ ਬਖਸ਼ੋ ਇਤਿਹਾਸ ਚੋਂ ਅਸੀਂ ਭੁੱਲ ਨਹੀਂ ਸਕਦੇ ਰੰਗਰੇਟਿਆਂ ਦਾ ਬੁੰਗਾ ਸੀ ਅੰਮ੍ਰਿਤਸਰ ਗੁਰੂ ਰਾਮਦਾਸ ਤਖ਼ਤ 'ਤੇ ਬਿਰਾਜਮਾਨ ਹੋਏ ਮੈਂ ਆਪ ਨੂੰ ਬੇਨਤੀ ਕਰਾਂ ਉੱਧਰ ਪੈਰਲਰ ਬਾਬਰ ਤੋਂ ਬਾਅਦ ਹਮਾਯੂ ਹਮਾਯੂ ਤੋਂ ਬਾਅਦ ਅਕਬਰ ਇੱਧਰ ਧੰਨ ਗੁਰੂ ਰਾਮਦਾਸ ਨੇ ਇੱਕ ਪੌੜੀ ਰੋਜ਼ ਪੜ੍ਹੀ ਜਾਂਦੀ ਹੈ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿੰਨੇ ਸਵਾਰਿਆ ਮੈਂ ਤੁਹਾਡਾ ਧਿਆਨ ਨਹੀਂ ਭਟਕਾਵਾਂਗਾ ਉਹਨਾਂ ਫਿਰ ਹੋਲੇ ਮੱਲੇ ਦਿਖ ਉੱਥੇ ਦੇਖੋ ਸ਼ਬਦ ਵਰਤਿਆ ਮੈਂ ਵਿੱਚੋਂ ਤੁਕ ਪੜ੍ਹ ਦੇਣਾ ਕਿ ਧੰਨ ਸੋ ਤੇਰਾ ਥਾਨ ਹੈ ਸੱਚ ਤੇਰਾ ਪੈਸਕਾਰਿਆ ਬੜੀ ਵਾਰੀ ਆਪਾਂ ਅਰਥ ਕੀਤੇ ਇਹਦੇ ਮੈਂ ਫਿਰ ਅੱਜ ਦੁਬਾਰਾ ਕਰਨ ਲੱਗਾ ਪੈਸਕਾਰਾ ਸ਼ਬਦ ਫਾਰਸੀ ਦਾ ਪੇਸ਼ਕਾਰਾ ਉਹਦੇ ਤੋਂ ਲਫ਼ਜ਼ ਕਹਿ ਪੈਸਕਾਰਾ ਬੜੇ ਕਮਾਲ ਦੇ ਲਫ਼ਜ਼ ਵਰਤੇ ਗੁਰੂ ਕੇ ਰਬਾਬੀਆਂ ਨੇ ਧੰਨ ਗੁਰੂ ਰਾਮਦਾਸ ਜੀ ਤੇਰਾ ਥਾਂ ਵੀ ਧੰਤਾ ਯੋਗ ਹੈ ਅਤੇ ਤੇਰਾ ਪੈਸਕਾਰਾ ਵੀ ਧੰਤਾ ਯੋਗ ਹੈ ਧੰਨ ਸੋ ਤੇਰਾ ਥਾਨ ਹੈ ਸੱਚ ਤੇਰਾ ਪੈਸਕਾਰਿਆ ਤੇਰਾ ਪੈਸਕਾਰਾ ਸੱਚ ਹੈ ਇਹੀ ਕਾਰਨ ਹਰਿਮੰਦਰ ਦੀ ਕਦੀ ਰੀਸ ਕਿਸੇ ਗੁਰਦੁਆਰੇ 'ਚ ਨਹੀਂ ਕਰਨੀ ਚਾਹੀਦੀ ਜਿਹੜੀ ਸਿੱਖ ਕਰਨ ਲੱਗ ਪਏ ਆ ਨਹੀਂ ਚਾਹੀਦੀ ਰੀਸ ਕਰਨੀ ਕਿਉਂਕਿ ਉਸ ਤਰੀ ਪਹਿਲਾਂ ਕੀਰਤਨ ਹੁੰਦਾ ਹੈ ਉਸ ਤਰੀ ਪਾਲਕੀਆਂ ਇਸ ਗੱਲ ਦਾ ਕਈ ਸੁਸਾਇਟੀਆਂ ਨੇ ਗੁੱਸਾ ਕੀਤਾ ਸੱਚ ਇਹ ਵੇ ਗੁੱਸਾ ਕਰ ਲਓ ਜਿਹੜੇ ਮੈਂ ਸ਼ਬਦ ਕਹਿਣਾ ਕਿਸੇ ਸੂਝਵਾਨ ਨੂੰ ਜਾ ਕੇ ਪੁੱਛਿਓ ਦਰਬਾਰ ਸਾਹਿਬ ਦੀ ਕਦੀ ਰੀਸ ਨਹੀਂ ਕਰੀਦੀ ਕਿਉਂਕਿ ਉਹ ਸਿੱਖਾਂ ਦੀ ਸਪਿਰਚੁਅਲ ਉਹ ਦਰਬਾਰ ਹੈ ਉਹ ਰੂਹਾਨੀ ਦਰਬਾਰ ਹੈ ਹੁਣ ਜਿਹੜੇ ਪੈਸਕਾਰੇ ਨੇ ਇਹ ਕੀ ਨੇ ਇਹ ਵੀ ਸੁਣੋ ਜਦੋਂ ਪੁਰਾਤਨ ਸਮੇਂ ਅੱਜ ਵੀ ਕਈ ਰਾਜੇ ਜਿਨ੍ਹਾਂ ਕੋਲ ਰਾਜ ਕੋਈ ਨਹੀਂ ਵਿਚਾਰੇ ਸਾਂਭੀ ਬੈਠੇ ਨੇ ਉਹ ਪੁਰਾਣੀਆਂ ਗੱਲਾਂ ਜਦੋਂ ਰਾਜਾ ਆਪਣੇ ਘਰ 'ਚੋਂ ਨਿਕਲਦਾ ਸੀ ਅਤੇ ਉਹਦੇ ਸਾਹਮਣੇ ਪਾਲਕੀ ਲੱਗੀ ਹੁੰਦੀ ਸੀ ਜਾਂ ਰੱਥ ਉਹ ਪਾਲਕੀ 'ਚ ਬੈਠ ਜਾਂਦਾ ਸੀ ਅਤੇ ਜਦੋਂ ਦਰਬਾਰ ਵੀ ਜਾਂਦਾ ਸੀ ਇਹ ਨਹੀਂ ਕਿ ਰਾਜਾ ਪਹੁੰਚੇ ਅਤੇ ਦਰਬਾਰੀ ਬਾਅਦ ਵਿੱਚ ਆਉਣ ਉਹਦੀਆਂ ਸਿਫਤਾਂ ਕਰਨ ਵਾਲੇ ਕਵੀ ਉਹਦੇ ਤੋਂ ਪਹਿਲਾਂ ਦਰਬਾਰ ਵਿੱਚ ਪਹੁੰਚੇ ਹੁੰਦੇ ਸਨ ਮੈਂ ਕਈ ਵਾਰੀ ਸੋਚਣਾ ਕਿ ਅਕਾਲ ਤਖ਼ਤ ਸਾਹਿਬ ਦੇ ਉੱਪਰ ਪਾਲਕੀ ਨਹੀਂ ਜਾਂਦੀ ਅਤੇ ਹਰਿਮੰਦਰ ਸਾਹਿਬ ਦੇ ਅੰਦਰ ਵੀ ਪਾਲਕੀ ਨਹੀਂ ਜਾਂਦੀ ਆਪ ਸਭ ਨੂੰ ਪਤਾ ਸਵੇਰੇ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਸਵਰੂਪ ਚੱਲਦਾ ਅਤੇ ਪਹਿਲਾਂ ਨਗਾਰਾ ਵੱਜਦਾ ਆਪਾਂ ਨੂੰ ਸਭ ਨੂੰ ਪਤਾ ਸਿੰਘ ਸਾਹਿਬ ਅਰਦਾਸ ਕਰਦੇ ਆ ਉਸ ਤੋਂ ਬਾਅਦ ਜਿਹੜੇ ਹਜ਼ੂਰ ਦੇ ਚੋਬਦਾਰ ਨੇ ਜਿਨ੍ਹਾਂ ਦੇ ਹੱਥ ਵਿੱਚ ਚਾਂਦੀ ਦੇ ਆਸੇ ਨੇ ਚਾਂਦੀ ਦੇ ਉਹ ਜਿਹੜੇ ਅਸੀਂ ਚੋਬਦਾਰ ਦੇਖਣੇ ਉਹ ਪਿੱਛਲ ਪੈਰ ਚੱਲਦੇ ਆ ਥੱਲੇ ਪਾਲਕੀ ਹੈ ਰਾਤ ਭਰ ਸੰਗਤ ਜਾਗਦੀ ਪਈ ਹੈ ਕਿ ਅੱਜ ਮੈਂ ਰਾਤ ਜਾਗ ਕੇ ਗੁਰੂ ਰਾਮਦਾਸ ਦੀ ਪਾਲਕੀ ਨੂੰ ਮੋਢਾ ਲਾਉਣਾ ਹੈ ਇਹ ਅੰਧ ਵਿਸ਼ਵਾਸ ਨਹੀਂ ਇਹਦੇ ਕੋਈ ਅਰਥ ਨੇ ਫਿਰ ਜਦੋਂ ਪਾਲਕੀ ਤੁਰਦੀ ਅਸੀਂ ਮੋਢੇ ਲਈ ਉਤਾਵਲੇ ਹੁੰਦੇ ਹਾਂ ਫਿਰ ਅੱਗੇ ਹਜ਼ੂਰ ਦੇ ਨਰਸਿੰਘਾ ਵੱਜਦਾ ਹੈ ਸਾਜ਼ ਉਹੀ ਹੈ ਜਦੋਂ ਲੜਾਈ ਵਿੱਚ ਵੱਜੇ ਤਾਂ ਉਹ ਰਣਸਿੰਘਾ ਬਣ ਜਾਂਦਾ ਹੈ ਉਹ ਨਰਸਿੰਘਾ ਵੱਜਦਾ ਹੈ ਅੰਦਰ ਕੀਰਤਨ ਹੋ ਰਿਹਾ ਆਸਾਂ ਕੀ ਵਾਰ ਚੱਲ ਰਹੀ ਹੈ ਜਦੋਂ ਸਤਿਗੁਰੂ ਦਾ ਸਵਰੂਪ ਜਾਂਦਾ ਹੈ ਅੰਦਰ ਸੰਗਤ ਉੱਠ ਕੇ ਖੜੀ ਹੋ ਜਾਂਦੀ ਹੈ ਕੀਰਤਨ ਬੰਦ ਹੁੰਦਾ ਹੈ ਸਿੰਘ ਸਾਹਿਬ ਪ੍ਰਕਾਸ਼ ਕਰਦੇ ਨੇ ਅਤੇ ਪ੍ਰੇਮੀ ਸੱਜਣ ਭੱਟਾਂ ਦੇ ਸਵਈਏ ਪੜ੍ਹਨੇ ਸ਼ੁਰੂ ਕਰ ਦਿੰਦੇ ਆ ਇਹ ਸਾਰੇ ਪੈਸਕਾਰੇ ਨੇ ਇਹ ਉੱਤੋਂ ਅਕਾਲ ਤਖ਼ਤ ਤੋਂ ਚੱਲ ਕੇ ਪ੍ਰਕਾਸ਼ ਹੋਣ ਤੱਕ ਕੀਰਤਨ ਕਰਨ ਤੱਕ ਜਿਵੇਂ ਬਾਦਸ਼ਾਹ ਹੁੰਦਾ ਸੀ ਉਹਦੇ ਪੈਸ਼ਕਾਰੇ ਜਿਹੜੇ ਨੇ ਉਹਦੇ ਕਵੀ ਉਹਦੇ ਢਾਡੀ ਉਹਦੀਆਂ ਸਿਫਤਾਂ ਕਰਨ ਵਾਲੇ ਪਹਿਲਾਂ ਪਹੁੰਚ ਜਾਂਦੇ ਸਨ ਯਾਦ ਰੱਖਿਓ ਅੱਜ ਕਿਲੇ ਭੂਤ ਬੰਗਲੇ ਬਣ ਚੁੱਕੇ ਨੇ ਕਿਸੇ ਦਾ ਪੈਸਕਾਰਾ ਕਿਸੇ ਦੀ ਪਾਲਕੀ ਕਿਸੇ ਦੀ ਸਿਫਤ ਬਿਲਕੁਲ ਨਹੀਂ ਖੁੰਦੀ ਪਈ ਕੇਵਲ ਹਿੰਦੁਸਤਾਨ ਵਿੱਚ ਇੱਕ ਹਰਿਮੰਦਰ ਸਾਹਿਬ ਜਿਹਦਾ ਥਾਂ ਵੀ ਕਾਇਮ ਹੈ ਅਤੇ ਜਿਹਦੇ ਪੇਸ਼ਕਾਰੇ ਵੀ ਕਾਇਮ ਇਹ ਸੱਚਾ ਦਰਬਾਰ ਹੈ ਫਿਰ ਬੇਨਤੀ ਸੁਣੋ ਇਹ ਉਹ ਉਸ ਬਾਪੂ ਦਾ ਘਰ ਹੈ ਮੈਂ ਇੱਕ ਦਿਨ ਕਿਹਾ ਜਿਹਦੀ ਸ਼ੁਰੂਆਤ ਸਿਰ 'ਤੇ ਘੁੰਗਣੀਆਂ ਦੀ ਟੋਕਰੀ ਤੋਂ ਹੋਈ ਅਤੇ ਜਿਹਦੀ ਜੁਗੋ ਜੁਗ ਅਟਲਤਾ ਸੋਨੇ ਦੇ ਛਤਰ ਨਾਲ ਕਾਇਮ ਹੈ ਸ਼ੁਰੂਆਤ ਘੁੰਗਣੀਆਂ ਤੋਂ ਹੋਈ
सिर ते घुंगणियां दी टोकरी चुकी ते अज जिन्हां लोकां दे उत्ते छत्र चलदे सन उन्हां दीआं कबरां उत्ते कोई छमियाना भी नहीं लांदा। वो जिन्हों कोई रोटी देने वाला भी नहीं सी अज उहदे नां ते लोकां नूं रोटी भी मिलदी। बरसों रहा जिनके सर पे छतरे जरी तुरबत पे उनकी ना शमियाना देखा। गुरु रामदास दा दरबार ए तख्त दी जानकारी दे रहा है। गुरु अर्जुन देव सच्चे पातशाह तख्त ते विराजमान हुंदे। भट्टा ने खीरला सवैया पता की लिखे उथे कहिंदे देवपुरी मैं गयो आप परमेसर भायो हर सिंघासन दियो श्री गुरु ताहे बिठायो रस कियो सुरदेव तोय जय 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 जंपै असुर गए ते पाप भाग पाप तिन अंतर कंपै काटे सो पाप तिन नरों के गुरु रामदास जिन पायो शतर सिंघासन पृथ्वी आ लवो तिन चेते रखियो हो लम लम नान वायो शतर सिंघासन पृथ्वी गुरु अर्जुन को दे आयो। ओ शतर ओ सिंघासन ओ तख्त गुरु अर्जुन देव शहीद होए। आप सब नूं पता तत्ती तवी ते बैठे फिर गुर भारी आया। धन गुरु हरगोबिंद साहब सच्चे पातशाह बहुत जवान सन। तीन घंटे कोई घोड़ा नहीं सी कढ़दा। महाराज दियां बांह चोला जिहड़ा गुरु हरगोबिंद साहब दा 42 इंच चोले दी बांह है 42 इंच महाराज दी। मैं सिर्फ संखेप जी बेनती करांगा इत्थे रुखानी दरबार सी दरबार साहब कैम कह हरमंदर है कैम। हुण कल्ली रबाब नहीं वजनी हुण ढड ते सरंगी भी वजेगी। जिन्हां ने तत्ती तवी ते बिठाया है हुण रबाब नाल गीत गाउण वालियां ने अपने हत्थां विच खड़क भी पकड़ी है। हुण दो तलवारां बन लईआं सारे जाणदे दो तलवारां बद्दियां एक मीरी दी एक पीर दी। असीं सारे पढ़ने हां मेरे मन च इक दिन आया कि मीर नाल ते संबंध तलवार दा है ते पीर नाल की है। कदी गुरु हरगोबिंद साहब ने जंग विच पीरी वाली तलवार नहीं सी चलाई। तुसी इतिहास पढ़ियो तलवार टुटदी है दूजी दे दिंदे आ पर कदी गुरदेव ने पीरी दी तलवार नहीं। जिद्दन पीरी दी तलवार चुकी जाएगी ते सर्वनाश हो जाएगा। मीरी दी तलवार कढ दे सी सतगुरु ने दो तलवारां बनियां। धन गुरु हरगोबिंद साहब महाराज जी ने प्यारे वो तख्त बनाया ढाडी वारा शुरू हुई। मैं अज इस तख्त ते खलो के कहना हुणे कवि लगने आ ढाडी सिंह लगने आ पर सिख रहत मर्यादा च इन्हां विचारियां दा ना ही कोई नहीं। प्रिंसीपल साहब पढ़ियो किसी माधी कोई नहीं ढाडियां दी। इह सानूं सोचना चाहीदा है गुरु अर्जुन देव शहीद हुंदा ते ढाडी आउंदा है गुरु तेग बहादुर शहीद हुंदा ते 52 कवि आउंदे ने। धन गुरु हरगोबिंद साहब उन्हां दो कृपाना पाईआं उन्हां बाज रखे उन्हां घोड़े रखे चार जंगा लड़ियां। धन गुरु हरगोबिंद साहब ने एदू वड्डी मिसाल की मिलेगी। महाराज आगरे आए क्योंकि गुरु हरगोबिंद साहब ग्वालियर दे किले तो जो वापस आउंदे आ जहांगीर बादशाह है एक घाई सिख जी दी साखी सारे सुनाने उन्हें सच ए वे घा खोद के हजूर दे घोड़े लई घा लिआंदा कुछ टके सन पल्ले बन्ने कि सच्चा पातशाह आएगा मैं मत्था टेकांगा। प्रिंसीपल गंगा सिंह दी लिखी किताब छेवें पातशाह दा जीवन पढ़न वाला है। उहदे विच मैं इह पढ़िया उह कहिंदे आ उह भुलेखे नाल जहांगीर दे कोल चला गया। उहनें पुछिया पातशाह उहनां कहा जी सामने कैंप टेंट सामने लंघा है। उहनें जदों कहा जन्म मरण तो मुक्त कर मौत दा भय कट दे ना बख्श जहांगीर दी जाने बुलाए की चीज़ हुंदी है। उन्हें कहा सिखा मैं वो नहीं जिथे तू आया है मैं वो नहीं वो गुरु हरगोबिंद साहब उन्हें टका चुक लिया। देखो युरत हालांकि बादशाह दे सामने रखी हुए नजराने नूं चुक लेना अपना मौत नूं सदा देना है। उस घाई ने दोनों चुक लै उन्हें घाई घा दा पटन वाला उन्हें टका भी चुकया ते घा भी चुकया चल पिया। प्रिंसीपल गंगा सिंह लिखता है जहांगीर कहिंदा सिखा रुक ये चुकी ना मेरी तोहीन है मैं बादशाह हाँ इस टके दे बदले मोहरां दे देंगा घा दे बदले गुरु दे घोड़े लई दाणा दे देंगा। उदों सिख दा ध्यान नाल उत्तर सुनियो गंगा सिंह जी लिखदे आ उहने कहा सुन तेरा राज केवल दुनियावी है ते मैनूं दस बाबर तो पहला किन्ना दा राज सी। कहिंदा लोधियां दा कहिंदा लोधियां दे सिक्के मुगलां दे राज चलणगे
कि लोधियां दे सिक्के मुगलां दे राज चलनगे। जहांगीर तमक आ के कहिंदा नहीं, मुगलां दे राज मुगलां दे सिक्के। कहिंदा सच्चे पातशाह दे राज विच झूठे बादशाह दीआं मोहरां नहीं चलनियां, इत्थे प्रेम दे टके ही चलने ने। इह इक साखी भावें निक्की जी है, मैं कहना इहदे विच टुब्बी मार के देखो, एक कां खोतरन वाले दे विच वी एड्डी वड्डा ज्वाला प्रज्वलित हो चुकी सी। उन्हें कहा हिंदुस्तान का बादशाह झूठा है, मेरा बादशाह सच्चा है। धन गुरु हरगोबिंद साहब अपने पोते नूं गद्दी देंदे आ, 2200 घोड़ सवार देंदे आ, कलगी सजांदे आ गुरु हर राय साहब, करता गुरु हर राय। भाई नंद लाल साहब कहिंदे आ उन्हां बारे, हक परवर हर हक केश गुरु करता हर राय, सुल्तान हम दरवेश गुरु करता हर राय। पर कोई जंग नहीं लड़ी। गुरु हरकृष्ण साहब गुरता गद्दी ते विराजमान हुंदे आ, चार जंगा हो चुकियां ने, पर गुरु हरकृष्ण साहब उन्हां दी दृढ़ता मैनूं पता है। साडे कई विद्वान, चलो आपो अपनी समझ है, आपो अपनी ऐनक है, एक गल याद रखियो, कोई हरमंदर साहब वल मूँह करदा है उहदियां अखां च पाणी वगन लग पैंदा है, कोई परिक्रमा विच पाणी वेख वेख के लोकां ते तरक करी जांदा है। फर्क है ना जी आपो, सतगुरु सदा दयाल है भाई, विण भागा क्या पाई है, एक नदर कर देख है सब ऊपर, जेखा पाओ ते हफल पाई है, भावना की। गुरु हरकृष्ण साहब मैं कहना ये बंदा की हो जाए, गो आ कीरतपुर साहब तुसी हुण मनाना शुरू करता, तुहाडा शुकराना, उत्थे वड्डे पद्धर ते हजूर दा आगमन दिन मनाया करो। कीरतपुर साहब तो लै के जिहदे घर च गए उत्थों तक लोग शाकी करदे रहे, गुरु है भी ये कि नहीं। इत्थे ब्राह्मणा ने चुक के कोड़ी अगे पाया सी पालकी दे, पंजोखरा साहब गए ते लाल चंद टकर गया, ते जदों बंगले विच गए राजे दी राणी शक कर बैठी, इन्नी उम्र दा गुरु हो सकदा नहीं प्यारिओ। धन गुरु हरकृष्ण साहब जी ने गद्दी अपने बाबे नूं दित्ती, गुरु तेग बहादुर सच्चा पातशाह जिहदे घर च आपां अज मत्था टेक के आए हां। मैं तां गया क्योंकि जिन्नी देर सवेरे में क्या गुरु गोबिंद सिंह इस आनंदपुर साहब च रहे, आनंदपुर वालिओ तुहाडे बड़े भाग चंगे जे, इत्थों दीआं गलियां दे कण कण विच गुरु गोबिंद सिंह दी किरपा वरदी है। जदों उत्थे हजूर सीस दा संस्कार करदे आ, ये सारे असीं सुणाने आ, आनंदगढ़ छड्डन तों पहलां सीसगंज मत्था टेकण आए आ, इत्थों दी सेवा सौंप के गए भाई गुरबख्श जी नूं। धन गुरु तेग बहादुर तख्त ते बैठे, इत्थे फरियादां होईआं। मैं तां कहिण लगा कि इस फरियाद नूं केवल तां केवल 1675 दी पहली घटना तक सीमित ना रखियो, अज वी इत्थे फरियाद करो ते गुरु तेग बहादुर सुणदा है। सतगुरु गुरु तेग बहादुर उहनां दे सीस इत्थों तुरे आ, सीस दा संस्कार होया इस धरती ते। एक मैं रात भी गल कही, अज भी मैं कहन लगा कि गुरु तेग बहादुर जिन्ने पैगंबर आए बादशाह आए वो पिछे खजाना छड के जांदे आ, गंज, गंज दा अर्थ खजाना ही है ना जी, फारसी च गंज दा अर्थ खजाना, दौलत छड के गए। पर याद रखियो खालसा जी, कोई पैगंबर मैं किसे नीवा नहीं दिखा रहा, कोई औलिया कोई पैगंबर कोई देवता तन दौलत दे खजाने छड गए, रूहानी शब्द दे खजाने भी दिते, पर केवल गुरु तेग बहादुर है जिहड़ा सिरां दा खजाना दे के गया गए। ਇਹ ਸੀਸ ਗੰਜ ਲਫਜ਼ ਹੈ, ਗੰਜ ਦਰ ਤੇ ਖਜ਼ਾਨਾ, ਹੀਰਿਆਂ ਦੇ ਗੰਜ ਤਾਂ ਸੁਣੇ ਪਰ ਸਿਰਾਂ ਦੇ ਗੰਜ ਪਹਿਲੀ ਵਾਰੀ ਸੁਣੇ ਗਏ ਆ। ਇਹ ਸੀਸ ਗੰਜ ਦਿੱਤਾ ਗੁਰੂ ਤੇਗ ਬਹਾਦਰ ਨੇ, ਤੇ ਸਿੱਖਾਂ ਨੇ ਕੀ ਬਣਾ ਦਿੱਤਾ, ਉਹਨਾਂ ਨੇ ਸੀਸ ਗੰਜ ਦਿੱਤਾ ਤੇ ਸਿੱਖਾਂ ਨੇ ਸਿਰ ਲਾ ਲਾ ਕੇ ਸ਼ਹੀਦ ਗੰਜ ਕਾਇਮ ਕਰ ਦਿੱਤੇ। ਇਹੀ ਕਾਰਨ ਕਿ ਗੁਰੂ ਤੇਗ ਬਹਾਦਰ ਜਿੱਥੋਂ ਨਿਕਲਦਾ ਸੀਸ, ਸਿਰਫ ਇੱਕ ਗੁਰੂ ਤੇਗ ਬਹਾਦਰ ਹੈ ਕਿ ਜਿਹੜਾ ਸਿਰ ਕਲਮ ਹੋਣ ਤੋਂ ਬਾਅਦ ਵੀ ਆਪਣੇ ਸ਼ਰਧਾਲੂਆਂ ਦੀ ਭਾਵਨਾ ਨੂੰ ਪੂਰੀਆਂ ਕਰਦਾ ਆ ਰਿਹਾ ਹੈ। ਕਿ ਤਰੌੜੀ ਵਾਲਾ ਧੋਬੀ ਉਹਦੀ ਭਾਵਨਾ ਨਹੀਂ ਸੀ, ਕਿ ਅੰਬਾਲੇ ਵਾਲਾ ਜਿਹੜਾ ਵੀਰ ਸੀ ਭਾਈ ਦੇਵਾ ਰਾਮ ਉਹਦੀ ਭਾਵਨਾ ਨਹੀਂ ਸੀ, ਕਿ ਆ ਨਾਭਾ ਸਾਹਿਬ ਦਾ ਫਕੀਰ ਬਜ਼ੁਰਗ ਦਰਗਾਹੀ ਸ਼ਾਹ ਉਹਨੇ ਕਿਹਾ ਨਹੀਂ ਸੀ, ਜੈ ਤੈਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਬੇਟੇ ਨੂੰ ਕਹੀਂ ਮੈਂ ਇੰਤਜ਼ਾਰ ਕਰ ਰਿਹਾ, ਮੈਂ ਸਰੀਰ ਤਾਂ ਛੱਡਣਾ ਤੇਰੇ ਦੀਦਾਰ ਕਰਕੇ। ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਜਦੋਂ ਪਾਉਂਟਾ ਸਾਹਿਬ ਗਏ
हजूर दरगाही शाह नूं नवाज के गए। ये सीस गंज दिता, जिथों लंघिया सीस सीस गंज बन गया। बाबे दीप सिंह ने सिर दिता ते शहीद गंज बन गया। बाबे गुरबख्श सिंह ने सिर दिता ते शहीद गंज बन गया। भाई तारू सिंह ने खोपर लवाया ते भाई तारू सिंह दा शहीद गंज बन गया। ये मनुखता वाचन वाला सीस गंज ते शहीद गंज। सतगुरु गुरु तेग बहादुर साहब तो बाद गुरु गोबिंद सिंह इस धरती नूं नवाजिया मेरे सतगुरां ने। अपनी जिंदगी का ज़्यादा समा 29 साल प्रोफेसर साहब सिंह लिखते हैं, कोई 30 साल लिखता है। मैं कहना सीधी जी गल, 3 दहाके गुरु गोबिंद सिंह ने इत्थे मेहरां वरताईआं। उंज पिता ते पुत्तर की गिनती करो मिलन दी। उम्र 9 साल दी, पर 9 साल बापू नाल कट्ठे थोड़ा रहे। 9 साल आपां कहिंदे आ कि सच्चे पातशाह महाराज 1666 नूं हजूर दा आगमन हुंदा, 1675 नूं पिता जी शहीद हो जांदे आ। ते सारे असीं पटना साहिब कवि शायद बैठे होणगे, पटना साहिब गए, सारे कहिंदे आ गुरू का बाग कहिंदा बोल के कि गुरु गोबिंद राय पिता नूं जदों मिले उदों उम्र 5 साल दे करीब हो चुकी सी। हजूर वापस आनंदपुर साहिब आ गए गुरु तेग बहादुर, पर पुत्र बाद विच आया है। प्यारियो मैं इउं समझना 2.5-3 साल कह लो इन्ना क समा बनता है पिता ते पुत्र दा। पर जो 2.5-3 साल भी दे दिता उहदा जिक्र गुरु गोबिंद सिंह जी ने किया। मदर देश हमको ले आए, भांत भांत दईन दुलराए, किन्नी अनक भांत तां रच्छा, दिनी भांत भांत की सिच्छा, जब हम करम धर्म आए, देव लोक ता पिता सिधाए। धन गुरु गोबिंद सिंह जी ने पिता दे सीस दा सस्कार आप कीता। उत्थे इक परण कीता कि गुरु नानक साहब दे बीजे कोई बीज नूं असी मुकम्मल हुण रुख दा रूप दे रहांगे। मैं चलो ये उदाहरण अपने कोल लै रहा, जिहड़ी आवाज़ अहमदाबाद दी धरती तो निकली सी कि ओनी तुपक तान चलाई, ओनी खस्त चढ़ाई, सच ए वेख्या खोले महल्ले नूं, सन 1700 कई 1680 लिखे है, संमत 1757 हजूर सच्चे पातशाह ने अमृत की दात दे दिती है। खोला महला सारे असी अर्थ कर रहे हैं। हुणे भाई साहब ने कवि निहाल सिंह की उदाहरण दिती, बोलिया होले बारे, वो छोटा जिहा जी बड़ी कमाल की किताब है पढ़ने वाली। धन गुरु गोबिंद सिंह महाराज जी ने आने वाले समय में भांप लिया, हालांकि उस तो पहला महाराज पंगाणी का युद्ध जित चुके आ। फिर बेनती जरा सुनिया ना हुणे असी, सतगुरु कहिंदे कि देश चाल खमते पुन भई, शहर पामटे की सुदलई, कलंदरी तट करे बिलासा, अनक भांत के पेक तमाशा, तैं कै सिंह घने चुन मारे। गुरु गोबिंद सिंह कहिंदा मैं बड़े शेरां दा शिकार कीता। उत्थे महाराज लिखदे आ, तैं कै सिंह घने चुन मारे, रोज रीश बहु भांत बिदारे, फतेह शाह कौपा तब राजा, लो पड़ा हम स्यो बिनका जा। कहन लगे साडा कोई तेरे नाल लड़ाई सी, क्योंकि फतेह शाह कुड़मुख है भीम चंद दा, तुहानूं पता ही सारा ना, अजमेर चंद दा बेटा उधर मंगिया सी, इत्थों ही तो उहने पवाड़ा पाया कि 5 कला शस्त्र प्रसादी खाती कीमती शमियाना मैनू दिओ, क्यों, क्योंकि मेरे बच्चे की कुड़माई है। ओए गल याद रखियो, गुरु गोबिंद सिंह ने दिता नहीं, ये बड़ी वड्डी गल है। गुरु गोबिंद सिंह कहिंदे ने गुरु घर की चीज केवल संगत लई, केवल गुरु दरबार की हुंदी है, गुरु घर दीआं शानां राजिआं दे घर दीआं शानां नहीं बन सकदीआं। गुरु घर की चीज नूं घर की शान नहीं बनाई दा हुंदा, अपने घर दीआं चीजां गुरु नूं समर्पित करी दीआं हुंदीआं। सतगुरु ने जवाब दे दिता, उहने इही कहा जो भाई साहब सुना के गया, मैं सिर्फ 1-2 गल विच उहदे चों करनी सुना, इन्हां सारा दित्ता बोल के। उन्हें कहा मैं लंघदा पौंटा साहब उजाड़ देंगा, भीम चंद ही क्या। ते महाराज जी की उम्र 21-22 साल की उम्र जी, ते पहली जंग लड़नी, 14 जंगा गुरु गोबिंद सिंह जी ने लड़िया। प्यारे कोई जंग मुल्क गिरी नहीं लड़ी, कोई जंग जर जोरू जमीन नहीं लड़ी। उत्थे उन्हें कहा मैं लंघदा पौंटा उजाड़ देंगा, हजूर ने कहा तेरी युरत है जमुना पार करके दिखा इतों। कहने तू किस नीयत ना आ रहे हैं, ये सब नू पता है भी भीम चंद दे बच्चे नू सिर्फ लंघन दिता सी, भीम चंद तो पहला विआह मुक गया सी,
ਇਹ ਸਭ ਨੂੰ ਪਤਾ ਵਿਆਹ 'ਚ ਨਹੀਂ ਪਹੁੰਚ ਸਕਿਆ ਭੀਮ ਚੰਦ। ਇੱਥੇ ਫਿਰ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਤੰਬੋਲ ਭੇਜਿਆ ਸੀ, ਕਿਉਂਕਿ ਉਹਨਾਂ ਕਿਹਾ ਫਤਿਹ ਸ਼ਾਹ ਸਾਨੂੰ ਪਿਆਰ ਕਰਦਾ, ਉਹਦੀ ਧੀ ਨੂੰ ਪਿਆਰ ਭੇਜਿਆ ਅਤੇ ਸਭ ਤੋਂ ਜ਼ਿਆਦਾ ਪਿਆਰ ਗੁਰੂ ਗੋਬਿੰਦ ਸਿੰਘ ਦਾ ਸੀ। ਚਲੋ ਤੰਬੋਲ ਸ਼ਬਦ ਕਹਿੰਦੇ ਸਨ। ਭੀਮ ਚੰਦ ਨੇ ਫਤਿਹ ਸ਼ਾਹ ਨੂੰ ਕਿਹਾ, ਜਿਹੜਾ ਭਾਈ ਸਾਹਿਬ ਗਾ ਕੇ ਗਏ, ਵੀ ਕਿਉਂ ਹੋਇਆ? ਉਹਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਤੰਬੋਲ ਅਸੀਂ ਖੋਣਾ ਹੈ, ਅਸੀਂ ਲੈਣਾ ਨਹੀਂ। ਸਿੱਖ ਬੜੇ ਸਿਆਣੇ ਸਨ, ਭਾਈ ਦਇਆ ਰਾਮ ਪੁਰੋਤ, ਉਹਨਾਂ ਨੂੰ ਪਤਾ ਲੱਗਾ ਸਾਨੂੰ ਅਪਮਾਨਿਤ ਕਰਨਗੇ। ਸਿੱਖਾਂ ਨੇ ਕਿਹਾ ਜੇ ਖੋਣ 'ਤੇ ਆਇਓ ਤਾਂ ਇੱਕ ਟਕਾ ਵੀ ਨਹੀਂ ਦੇਣਾ, ਤੰਬੋਲ ਵਾਪਸ ਪਾਉਂਟਾ ਸਾਹਿਬ ਜਾਏਗਾ। ਫਿਰ ਇੱਥੋਂ ਫਿਰ ਲੜਾਈ ਹੋਈ, ਸਿੱਖ ਨਿਕਲ ਆਏ ਉੱਥੋਂ। ਫਿਰ ਇਹਨੇ ਫਤਿਹ ਸ਼ਾਹ ਨੂੰ ਤਿਆਰ ਕਰਕੇ ਪਾਉਂਟਾ ਸਾਹਿਬ ਦੀ ਧਰਤੀ 'ਤੇ ਹਮਲਾ ਕਰਨਾ ਚਾਹਿਆ। ਜ਼ਿਕਰ ਕਰ ਚੁੱਕਿਆ ਭਾਈ ਸਾਹਿਬ ਹੁਣੀ, ਪੰਗਾਣੀ ਦਾ ਮੈਦਾਨ ਚੁਣਿਆ ਗਿਆ। ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲੀ ਜੰਗ ਲੜਨੀ ਹੈ, 500 ਪਠਾਣਾਂ ਵਿੱਚੋਂ 400 ਭੱਜ ਗਏ ਨੇ, ਇੱਕ ਰਹਿ ਗਿਆ ਸੀ ਕਾਲੇ ਖਾਂ। ਹਜ਼ੂਰ ਨੇ ਕਿਹਾ ਤੂੰ ਹੀ ਜਾ, ਉਹਨੂੰ ਨਾਲ ਨਹੀਂ ਲਿਆ। ਉੱਧਰ ਉਦਾਸੀ ਸਾਧੂ ਸਾਰੇ ਨਿਕਲ ਗਏ, ਸਿਰਫ ਕਿਰਪਾਲ ਚੰਦ ਕਿਰਪਾਲ ਦਾਸ ਜੀ ਨੂੰ ਛੱਡ ਕੇ। ਹੁਣ ਸਵੇਰੇ ਜੰਗ ਹੋਣੀ ਹੈ, ਕੋਈ ਸਿਖਾਂਦਰੂ ਹੈ ਵੀ ਨਹੀਂ, ਸਾਰੇ ਲੜਨਾ ਜਿਹਨਾਂ ਨਾਲ, ਉਹ ਜੱਦੀ ਪੁਸ਼ਤੇ ਨਹੀਂ ਰਾਜਪੂਤ। ਅਤੇ ਉੱਧਰੋਂ ਪਠਾਣਾ ਪਠਾਣ, ਦੇਖੋ ਮੈਂ ਤੁਹਾਨੂੰ ਫਿਰ ਬੇਨਤੀ ਕਰਾਂਗਾ, ਗੁਰੂ ਗੋਬਿੰਦ ਸਿੰਘ ਜੀ ਦੀ ਹਰ ਬਖਸ਼ਿਸ਼ ਨੂੰ ਤੁਸੀਂ ਕੇਵਲ ਤਾਂ ਕੇਵਲ ਦੁਨਿਆਵੀ ਤੌਰ 'ਤੇ ਨਾ ਅਰਥ ਕਰਿਓ, ਮੈਂ ਆਪ ਨੂੰ ਬੇਨਤੀ ਕਰਾਂ। ਉੱਥੇ ਮੈਂ ਇੱਕ ਉਦਾਹਰਨ ਤੁਹਾਨੂੰ ਦੇਣ ਲੱਗਾ ਵਾਂ। ਜੰਗ ਸ਼ੁਰੂ ਹੋਈ ਪੰਘਾਣੀ ਦੀ, ਭਾਈ ਸਾਹਿਬ ਨੇ ਉਹਦਾ ਜ਼ਿਕਰ ਨਹੀਂ ਕੀਤਾ ਥੋੜ੍ਹਾ ਜਿਹਾ, ਪਰ ਬਹੁਤ ਕਮਾਲ ਕਰਤੀ ਤੁਸੀਂ। ਉਸ ਜੰਗ ਦੇ ਵਿੱਚ ਸਾਰੇ ਚਲੇ ਗਏ, ਉਦਾਸੀ ਕਿਰਪਾਲ ਦਾਸ ਰਹਿ ਗਿਆ। ਹਜ਼ੂਰ ਨੇ ਹੱਸ ਕੇ ਕਿਹਾ ਬਾਬਾ ਜੀ ਕਿੱਥੇ ਗਏ ਸੰਤ ਸਾਧ ਕਿੱਥੇ ਗਏ? ਨਾਲ ਹੱਸ ਕੇ ਕਹਿੰਦੇ ਕੋਈ ਗੱਲ ਨਹੀਂ, ਜੜ ਰਹਿ ਗਈ ਫਿਰ ਹਰੀ ਹੋ ਜਾਏਗੀ। ਉੱਥੇ ਫਿਰ ਕਿਰਪਾਲ ਦਾਸ ਕੋਈ ਢਾਲ ਲੈ ਕੇ ਲੜਿਆ? ਬਿਲਕੁਲ ਨਹੀਂ। ਜੰਗ ਸ਼ੁਰੂ ਹੋਇਆ, ਸਤਿਗੁਰੂ ਦੀ ਭੂਆ ਦੇ ਪੁੱਤਰ ਬੀਬੀ ਵੀਰੋ ਦੇ ਦੋ ਪੁੱਤਰ ਪੰਘਾਣੀ ਵਿੱਚ ਸ਼ਹੀਦ ਹੋਏ, ਵੈਸੇ ਤਾਂ ਪੰਜੇ ਦੇ ਪੰਜੇ ਸ਼ਹੀਦ ਹੁੰਦੇ ਆ। ਉੱਥੇ ਕਿਰਪਾਲ ਦਾਸ ਹੁੰਦਾ, ਸਾਹਮਣੇ ਹਯਾਤ ਖਾਂ ਆਉਂਦਾ, ਹਯਾਤ ਖਾਂ ਟਿੱਚਰ ਕਰਦਾ, ਕਿਰਪਾਲ ਦਾਸ ਕੋਲ ਤਲਵਾਰ ਵੀ ਕੋਈ ਨਹੀਂ, ਕਿਰਪਾਨ ਕੋਈ ਨਹੀਂ, ਉਹਦੇ ਕੋਲ ਆ ਖਾਲਸਾ ਜੀ ਨਿਹੰਗਾਂ ਸਿੰਘਾਂ ਵਾਲਾ ਕੁੱਤਕਾ ਸੀ, ਲੱਕੜ ਦਾ ਡੰਡਾ। ਉਹ ਸਾਹਮਣੇ ਆਇਆ, ਹਯਾਤ ਖਾਂ ਨੇ ਮਜ਼ਾਕ ਕਰਕੇ ਕਿਹਾ ਬਾਬਾ ਜੀ ਜਾ ਕੇ ਪ੍ਰਸ਼ਾਦ ਛਕੋ, ਇਹ ਲੜਨਾ ਕੰਮ ਤੁਹਾਡਾ ਨਹੀਂ। ਸੱਚ ਇਹ ਵੇ, ਕਿਰਪਾਲ ਦਾਸ ਕਹਿੰਦਾ ਹਯਾਤ ਖਾਂ ਤੇਰੇ ਵਰਗੇ ਨਮਕ ਹਰਾਮ ਨਾਲ ਹੀ ਮੈਂ ਲੜਨ ਵਾਸਤੇ ਆਇਆ, ਤੂੰ ਗੁਰੂ ਗੋਬਿੰਦ ਸਿੰਘ ਦਾ ਲੂਣ ਖਾਧਾ। ਉੱਥੇ ਗੁਰੂ ਗੋਬਿੰਦ ਸਿੰਘ ਜਿਹੜੀ ਤਸ਼ਬੀਹ ਦਿੱਤੀ, ਕਹਿਣ ਲੱਗੇ ਕਿ ਕਿਰਪਾਲ ਚੰਦ ਕੋਪਿੰਗ, ਉਹ ਗੁੱਸੇ ਵਿੱਚ ਆਏ ਨੇ, ਕੁੱਤਕਾ ਸੰਭਾਰੀ ਹਠੀ ਖਾਂ ਨੇ ਹਯਾਤ ਕੇ ਸ਼ੀਸ਼ ਝਾਰੀ। ਉਹ ਗੁੱਸੇ ਜਦੋਂ ਕਿਹਾ ਬਾਬਾ ਜੀ ਜਾਓ ਕੜਾ ਪ੍ਰਸ਼ਾਦ ਖਾਓ, ਉਹ ਫਿਰ ਆਇਆ ਬੀਰ ਰਸ ਵਿੱਚ, ਉਹਨੇ ਕਿਹਾ ਮੈਨੂੰ ਢਾਲ ਦੀ ਲੋੜ ਨਹੀਂ, ਹੱਥੇ ਹੱਥ 'ਚ ਕੁੱਤਕਾ ਪਕੜਿਆ ਸੋਟਾ। ਕਿਰਪਾਲ ਕੋਪਿੰਗ ਕੁੱਤਕਾ ਸੰਭਾਰੀ ਹਠੀ ਖਾਂ ਨੇ ਹਯਾਤ ਕੇ ਸ਼ੀਸ਼ ਝਾਰੀ, ਉੱਠੀ ਛਿਚ ਮਿਚੰਗ ਕੱਡਾ ਮੇਜ ਜ਼ੋਰੰਗ, ਮਾਨੋ ਮਾਖਣੰਗ ਮਟਕੀ ਕਾਨ ਫੋਰੰਗ। ਕਹਿੰਦੇ ਇਸ ਤਰ੍ਹਾਂ ਹਯਾਤ ਖਾਂ ਦਾ ਸਿਰ ਭੰਨ ਦਿੱਤਾ ਜਿਵੇਂ ਕ੍ਰਿਸ਼ਨ ਨੇ ਮੱਖਣ ਦਾ ਕਿਤੇ ਮਟਕੀ ਭੰਨੀ ਹੋਵੇ। ਹਯਾਤ ਖਾਂ ਦੀ ਮਿਜ ਉਹ ਬਾਹਰ ਗਈ। ਮੈਂ ਤੁਹਾਨੂੰ ਬੇਨਤੀ ਕਰਾਂਗਾ, ਜਿਹੜੇ ਆ ਕਹਿੰਦੇ ਆ ਨਾ ਜੀ, ਕਿਵੇਂ ਹਾਥੀ ਦਾ 7 ਤਵੀਆਂ ਪਾੜ ਦਿੱਤੀਆਂ, ਜਿਹੜੇ ਵਿਗਿਆਨ ਵਿੱਚੋਂ ਧਰਮ ਜਨਮ ਲੈ ਰਿਹਾ। ਹਾਂਜੀ ਯਾਦ ਰੱਖਿਓ, ਨਾਗਣੀ ਉੱਤੇ ਪਈ ਏ, ਤਵੀਆਂ ਨਹੀਂ ਕਿਸੇ ਰਾਜੇ ਨੇ ਸਾਂਭ ਕੇ ਰੱਖੀਆਂ, ਜਿਹੜੀਆਂ ਪਾਰਟੀਆਂ ਉਹ ਨਹੀਂ ਸਾਂਭੀਆਂ। ਉਹ ਸਿੱਖੋ ਮੇਰੀ ਬੇਨਤੀ, ਜੇ ਕਦੀ ਪੜ੍ਹਿਓ ਲੇਖ ਬਰਸ਼ਾ ਬੋਲਿਆ, ਅੱਜ ਜਦੋਂ ਮੈਨੂੰ ਸਿੰਘ ਸਾਹਿਬ ਨੇ ਅੰਦਰ ਦਰਸ਼ਨ ਕਰਾਏ ਬਰਸ਼ੇ 'ਤੇ, ਆ ਪ੍ਰਿੰਸੀਪਲ ਸੁਜਾਨ ਸਿੰਘ ਦੀ ਕਿਤਾਬ ਹੈ ਮੇਰਾ ਖਿਆਲ, ਕਲਗੀ ਦੀਆਂ ਅਣੀਆਂ, ਬਰਸ਼ਾ ਬੋਲਿਆ, ਉਹ ਪੂਰਾ ਉਹਨੇ ਬਰਸ਼ੇ 'ਤੇ ਲੇਖ ਲਿਖਿਆ। ਨਾਗਣੀ ਕਿਉਂ ਸਾਂਭ ਕੇ ਰੱਖੀ, ਤਵੀਆਂ ਕਿਉਂ ਨਹੀਂ? ਕਿਉਂਕਿ ਤਵੀਆਂ ਵੀ ਲੋਹੇ ਦੀਆਂ ਸਨ, ਨਾਗਣੀ ਵੀ ਲੋਹੇ ਦੀ ਸੀ, ਤਵੀਆਂ ਵਿੱਚ ਹੰਕਾਰ ਸੀ ਅਤੇ ਨਾਗਣੀ ਵਿੱਚ ਗੁਰੂ ਗੋਬਿੰਦ ਸਿੰਘ ਦੀ ਬਖਸ਼ਿਸ਼ ਸੀ। ਬਖਸ਼ਿਸ਼ ਕਦੀ ਮਿਟਦੀ ਨਹੀਂ ਹੁੰਦੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉਦਾਸੀ ਸਾਧੂ ਨੇ ਉਹਦਾ ਸਿਰ ਭੰਨ ਕੇ ਰੱਖ ਦਿੱਤਾ। ਜਿਹੜਾ ਤੁਸੀਂ ਜ਼ਿਕਰ ਕੀਤਾ ਖਰੀ ਚੰਦ, ਇਹ ਬੜਾ ਕਮਾਲ ਦਾ ਤੀਰ ਅੰਦਾਜ਼ ਸੀ। ਉੱਥੇ ਮਹਾਰਾਜ ਨੇ ਇਹੀ ਕਿਹਾ, ਉਹ ਕਹਿਣ ਲੱਗੇ ਖਰੀ ਚੰਦ ਮੈਂ ਪਹਿਲਾਂ ਵਾਰ ਨਹੀਂ ਕਰਾਂਗਾ, ਇਹ ਸ਼ਬਦ ਕਹੇ ਸਨ, ਤੂੰ 3 ਕਰੀ ਮੈਂ ਬਚ ਗਿਆ ਤੇ ਇੱਕੋ ਕਰਾਂਗਾ। ਫਿਰ ਗੁਰੂ ਦੀ ਵਡਿਆਈ ਕਿ ਮੈਂ ਸਿਰਫ ਇੱਕੋ ਕਰਾਂਗਾ, ਉਹ ਜ਼ਿਕਰ ਕਰ ਚੁੱਕੇ ਆ।
ਕਿ ਖਰੀ ਚੰਦ ਕੋਪੇ ਕਮਾਨਿੰਗ ਸੰਭਾਰਿੰਗ ਪੱਥਨ ਬਾਜਿੰਗ ਤਨ ਬਾਣਿੰਗ ਪਨਹਾਰਿੰਗ ਦੁਤੀਆ ਦਾਕ ਹੈ ਤੀਰ ਮੋਕੋ ਚਲਾਇੰਗ ਰੱਖਿਆ ਦੈਵ ਕਾਨ ਸ਼ੋਇ ਕੇ ਸਦਾਇੰਗ। ਉਹਦੇ ਵਿੱਚ ਹਜ਼ੂਰ ਜਦੋਂ ਕਹਿੰਦੇ ਨੇ ਕਿ ਤ੍ਰਿਤੀਆ ਬਾਣ ਮਾਰਿਓ ਸੋ ਪੇਟੀ ਮਝਾਰੰਗ ਬਿਦੰਗ ਚਿਲਕਤੰਗ, ਇਹਦਾ ਅਰਥ ਹੁੰਦਾ ਇਹ ਰੇਸ਼ਮੀ ਤਸਮਾ ਜਦੋਂ ਮਹਾਰਾਜ ਨੇ ਬੰਨਿਆ ਨਾ ਜਿਹੜਾ ਕਮਰ ਕੱਸਾ ਜਿਹੜੀ ਪੇਟੀ ਹੈ ਬਟਨ ਨਹੀਂ ਸਨ ਉਹ ਰੇਸ਼ਮ ਦਾ ਧਾਗਾ ਸੀ ਉਹਦੇ 'ਚ ਵੱਜਦਾ ਕਿਉਂਕਿ ਸਿੱਧਾ ਮਾਰਦਾ ਨਾ ਉਹ ਮਾਰਦਾ ਉਹ ਸੀਨੇ 'ਚ। ਮਹਾਰਾਜ ਕਹਿੰਦੇ ਨੇ ਤ੍ਰਿਤੀਆ ਬਾਣ ਮਾਰਿਓ ਸੋ ਪੇਟੀ ਮਝਾਰੰਗ ਬਿਦੰਗ ਚਿਲਕਿਤੰਗ ਦਵਾਲ ਪਾਲੰਗ ਪਦਾਰੰਗ, ਉਹ ਤੋੜ ਕੇ ਰੇਸ਼ਮ ਦੇ ਧਾਗੇ ਨੂੰ ਮੇਰੇ ਨਾਭੀ ਕੋਲ ਵੱਜਾ ਚੁਬੀ ਚਿੰਨ ਚਰਮ ਕਛੂ ਨਾ ਘਾਏ ਆਏਂਗ ਕਲਮ ਕੇਵਲੰਗ ਦਾਸ ਜਾਨੰਗ ਬਚਾਏਂਗ। ਮੇਰੀ ਗੱਲ ਫਿਰ ਧਿਆਨ ਨਾਲ ਸੁਣਿਓ, ਇੱਥੇ ਕਲਮ ਕੇਵਲੰਗ ਰੱਖਿਆ ਦਾਈਵ ਇਹ ਲਫ਼ਜ਼ ਜਿਹੜੇ ਨੇ ਇਹ ਕੇਵਲ ਰੂਹਾਨੀ ਗੁਰੂ ਵਰਤਦਾ, ਦੁਨੀਆਂ ਦੇ ਬਾਦਸ਼ਾਹ ਨਹੀਂ ਵਰਤ ਸਕਦੇ। ਉਹ ਕਹਿੰਦੇ ਮੈਨੂੰ ਰੱਬ ਨੇ ਬਚਾਇਆ। ਇੱਥੇ ਫਿਰ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਮੈਂ ਆਪ ਨੂੰ ਬੇਨਤੀ ਕਰਾਂ, ਆਹ ਜਿਹੜਾ ਦਿਨ ਤੁਸੀਂ ਅੱਜ ਮਨਾਉਂਦੇ ਪਏ ਹੋ, ਇੱਕ ਤਾਂ ਚਲੋ ਮੈਂ ਸਵੇਰੇ ਵੀ ਕਿਹਾ ਅੱਜ ਚਲੋ ਟਾਈਮ ਉਸ ਤਰ੍ਹਾਂ ਨਿਕਲ ਗਿਆ, ਪ੍ਰਕਰਨ ਚੱਲਦਾ ਪਿਆ ਸੀ। ਰੰਗ ਸਭ ਤੋਂ ਜ਼ਿਆਦਾ ਗੁਰੂ ਗ੍ਰੰਥ ਸਾਹਿਬ 'ਚ ਲਾਲ ਰੰਗ ਨੂੰ ਵਡਿਆਇਆ ਹੈ, ਸੁਰਖ ਰੰਗ ਫਾਰਸੀ ਦਾ ਕਹੋ, ਲਾਲ ਰੰਗ ਸੁਹਾਗਣਾ ਦਾ ਹੁੰਦਾ ਹੈ। ਇਹੀ ਕਾਰਨ ਮੈਂ ਇੱਕ ਦਿਨ ਕਿਹਾ ਸੀ ਕਿ ਲਾਵਾਂ ਸੋਈ ਰਾਗ 'ਚ ਹੀ ਕਿਉਂ ਨੇ, ਲਾਵਾਂ ਸੋਈ ਰਾਗ 'ਚ ਕਿਉਂ ਨੇ। ਉਹਦਾ ਇੱਕ ਕਾਰਨ ਹੈ ਕਿ ਸੋਈ ਰਾਗ ਵਿਛੋੜੇ ਦਾ ਰਾਗ ਨਹੀਂ, ਇਹ ਮਿਲਾਪ ਦਾ ਰਾਗ ਹੈ। ਭਾਈ ਸਾਹਿਬ ਇਹਨਾਂ ਨੂੰ ਪਤਾ ਕੀਰਤਨ ਕਰਨ ਵਾਲੇ, ਮੈਂ ਸਮਾਪਤੀ ਕਰ ਦੇਣਾ ਜੀ ਰਟੋਲ ਸਾਹਿਬ, ਇਹ ਮਿਲਾਪ ਦਾ ਰਾਗ ਹੈ। ਇਹੀ ਕਾਰਨ ਸੋਈ ਰਾਗ ਵਿੱਚ ਹੀ ਇਹ ਕਿ ਸਤ ਸੰਤੋਖ ਕਰ ਭਾਓ ਕੁੜਮ ਕੁੜਮਾਈ ਆਇਆ ਬਲਰਾਮ ਜੀਓ। ਪੂਰੇ ਗੁਰੂ ਗ੍ਰੰਥ ਸਾਹਿਬ 'ਚ ਭਾਵਰ ਸ਼ਬਦ ਆਇਆ, ਫੇਰੇ ਸ਼ਬਦ ਆਇਆ, ਲਾਵਾਂ ਸ਼ਬਦ ਸਿਰਫ ਇਸ ਸ਼ੰਤ ਵਿੱਚ ਆਇਆ, ਬਾਕੀ ਕਿਤੇ ਨਹੀਂ ਆਇਆ। ਰਾਮ ਰਾਏ ਸੋ ਭਾਵਰ ਲੇਖੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਹ ਦਿਨ ਜਿਹੜਾ ਆਪਾਂ ਸਵੇਰੇ ਮਨਾਉਣ ਜਾ ਰਹੇ ਹਾਂ, ਸੰਪੰਨਤਾ ਕਰਨ ਜਾ ਰਹੇ ਹਾਂ, ਇਹ ਦਿਨ ਫਿਰ ਸਿੱਖਾਂ ਨੂੰ ਹੁਕਮਨਾਮੇ ਦੇ ਕੇ ਹੁਕਮਨਾਮੇ ਭੇਜ ਕੇ ਸੱਦਿਆ। ਉੱਥੇ ਕਹਿੰਦੇ ਆ ਕਿ ਹਥਿਆਰ ਬੰਨ ਕੇ ਆਵਣਾ, ਜਿਹੜਾ ਸਿੱਖ ਹਥਿਆਰ ਬੰਨ ਕੇ ਆਵੇਗਾ ਸੋ ਨਿਹਾਲ ਹੋਗ, ਜਿਹੜਾ ਸ਼ਸਤਰ ਬੰਨ ਕੇ ਆਵੇਗਾ ਉਹ ਨਿਹਾਲ ਹੋਵੇਗਾ। ਇੱਥੇ ਫਿਰ ਹਜ਼ੂਰ ਨੇ ਖੋਲਾ ਮਹੱਲਾ ਸ਼ੁਰੂ ਕੀਤਾ। ਮੈਂ ਫਿਰ ਬੇਨਤੀ ਕਰਾਂ, ਖੋਲਾ ਮਹੱਲਾ ਖਮਲਾ ਅਤੇ ਖਮਲੇ ਵਾਲੀ ਥਾਂ, ਸੱਤ ਦਿਨ ਇਹ ਸਮਾਗਮ ਚੱਲਦਾ ਹੁੰਦਾ ਸੀ। ਮੈਨੂੰ ਪਤਾ ਵੀ ਕਿਉਂਕਿ ਬੜਾ ਸਮਾਂ ਕੌਮ ਨੇ ਸੰਘਰਸ਼ ਕੀਤਾ, ਅਸੀਂ ਕਹਾਂਗੇ ਕਿਵੇਂ ਚੱਲਦਾ ਸੀ। ਇੱਥੇ ਫਿਰ ਹਜ਼ੂਰ ਨੇ ਦੋ ਜਥੇ ਬਣਾਉਣੇ, ਇੱਕ ਨੇ ਹਮਲਾ ਕਰਨਾ, ਦੂਜੇ ਨੇ ਰੋਕਣਾ। ਪਰ ਇਹ ਰਾਮਲੀਲਾ ਦੀ ਲੜਾਈ ਨਹੀਂ ਸੀ ਸਟੇਜ 'ਤੇ ਜਿਹੜੀ ਖੇਡੀ ਜਾਂਦੀ ਹੈ, ਇਹ ਰਾਸਲੀਲਾ ਨਹੀਂ ਸੀ। ਜਿਹੜੇ ਮਹੱਲੇ ਕੱਢੇ ਗਏ, ਖੋਲਾ ਮਹੱਲਾ ਖੇਡਿਆ ਗਿਆ, ਇਹ ਆਉਣ ਵਾਲੇ ਸਮੇਂ ਵਿੱਚ ਖੂਨ ਵਿੱਚ ਤਬਦੀਲ ਹੋ ਗਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ਼ਸਤਰ ਵਿੱਦਿਆ ਲਈ ਔਰ ਸੱਚੀ ਸਰਕਾਰ ਨੇ ਸਾਡੇ ਧੁਰ ਅੰਦਰ ਆਤਮਕ ਚਿੰਗਾਰੀ ਨੂੰ ਕਾਇਮ ਰੱਖਣ ਵਾਸਤੇ ਇਹ ਦਿਨ ਕੱਢਿਆ। ਇਹੀ ਕਾਰਨ ਇਹ ਬਾਣੀ 'ਚ ਬਾਕੀ ਭਗਤੀ ਮੂਵਮੈਂਟ ਵਿੱਚ ਕਿਤੇ ਅਸੀਂ ਉਹਨਾਂ ਨੂੰ ਗੋਪਾਲ ਕਹਿੰਦੇ ਹਾਂ, ਗੋਵਰਧਨ ਕਹਿੰਦੇ ਹਾਂ, ਇਹ ਦਮੋਦਰ ਕਹਿੰਦੇ ਹਾਂ, ਇਹ ਸਾਰੇ ਸ਼ਬਦ ਵਰਤਨੇ ਆ, ਕਵਲ ਨੈਣ ਮਧੁਰ ਬੈਨ ਕੋਟ ਸੈਨ ਸੰਘ ਸੋਧ ਸਾਰੇ ਵਰਤਨੇ ਆ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਨਾ ਜੀ, ਸਿੰਘ ਸਾਹਿਬ ਆ ਗਏ ਨੇ, ਮੈਂ ਸਮਾਪਤੀ ਕਰਨ ਲੱਗਾ, ਜਦੋਂ ਸ਼ਬਦ ਵਰਤੇ ਪਰਮਾਤਮਾ ਲਈ, ਉਹਨਾਂ ਨੇ ਆਪਣੀ ਬਾਣੀ 'ਚ ਨਵੇਂ ਸ਼ਬਦ ਰੱਬ ਲਈ ਵਰਤੇ। ਨਵੋ ਸ਼ਸਤਰ ਪਾਣੇ, ਨਵੋ ਅਸਤਰ ਮਾਣੇ, ਖੰਡ ਬਿਹੰਡੰਗ ਖਲਦਲ ਖੰਡੰਗ ਆਤਰਨ ਮੰਡੰਗ ਬਰਬੰਡੰਗ ਪੁਜ ਦੰਡ ਅਖੰਡੰਗ ਤੇਜ ਪ੍ਰਚੰਡੰਗ ਜੋਤ ਅਮੰਡੰਗ ਭਾਨ ਪ੍ਰਭੰਗ। ਸਿਵਤ ਕਿਰਪਾਨ ਦੀ ਹੋ ਰਹੀ ਹੈ, ਤੂੰ ਟੁਕੜੇ ਕਰਨ ਵਾਲੀ ਹੈ ਅਤੇ ਦੁਸ਼ਟਾਂ ਨੂੰ ਖਤਮ ਕਰਨ ਵਾਲੀ ਹੈ, ਤੇਰੇ ਨਾਲ ਇਹ ਜੰਗ ਬੜਾ ਫੱਬਦਾ ਹੈ, ਤੇਰੀ ਚਮਕ ਬੜੀ ਹੈ, ਤੇਰੇ ਸਾਹਮਣੇ ਸੂਰਜ ਕੁਛ ਨੇ। ਖੰਡ ਬਿਹੰਡੰਗ ਖਲਦਲ ਖੰਡੰਗ ਆਤਰਨ ਮੰਡੰਗ ਬਰਬੰਡੰਗ ਭਜ ਦੁੰਡ ਪੁਜ ਦੰਡ ਅਖੰਡੰਗ ਤੇਜ ਪ੍ਰਚੰਡੰਗ ਜੋਤ ਅਮੰਡੰਗ ਭਾਨ ਪ੍ਰਭੰਗ। ਇੱਕੋ ਦਮ ਇਸ ਲਫ਼ਜ਼ ਨੂੰ ਰੱਬ ਨਾਲ ਜੋੜ ਦਿੱਤਾ। ਸੁਖ ਸੰਤਾਂ ਕਰਨੰਗ ਦੁਰਮਤ ਦਰਨੰਗ, ਦੁਰਮਤ ਤਾਂ ਨਾਸ਼ ਕਰਦਾ ਨਾਮ, ਵੇਖੋ ਆ ਹੀ ਰਮਜ ਉਸ ਬਾਣੀ 'ਚ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਸ੍ਰੀ ਅਸਤੂਜਾ ਭਏ ਦਿਆਲਾ, ਇਹ ਜਿੰਨੇ ਸ਼ਬਦ ਗੁਰਦੇਵ ਨੇ ਸ਼ਸਤਰਾਂ ਨੂੰ ਵਰਤੇ ਸਾਰੇ ਰੱਬ ਦੇ ਨਾਲ ਜੋੜ ਦਿੱਤੇ। ਅਸ ਕਿਰਪਾਨ ਖੰਡੋ ਖੜਕ ਤੁਬਕ ਤਬਰ ਅਰਤੀਰ, ਸਹਿਬ ਸਰੋਹੀ ਸਹਿਥੀ ਯੇ ਹਮਾਰੇ ਪੀਰ। ਅੱਗੇ ਮਹਾਰਾਜ ਕਹਿੰਦੇ ਸੁਖ ਸੰਤਾਂ ਕਰਨੰਗ
दुरमत दरनंग किल विकारनंग अस सरनंग जय जय जा कारण सृष्ट उभारन मम प्रतपारंग जय तेघंग। धन गुरु गोबिंद सिंह महाराज जी ने कृपा की, खास करके चलो समाप्ति है, उन्होंने सानू नाम की होली भी दिती। मैं सवेरे कहा मैला नहीं रंग, ना मैला ना धुंधला ना भगवान ना कच्छ। टीकाकारा ने अर्थ किए ना मैला है ना ये अखां नू धुंधला लगता है, ये भगवान भी नहीं। तो जेडे रूहानी विद्वान ने उन्होंने अर्थ किए ने ना मैला ना ये रजो गुणी है ना ये तमो गुणी है ना ये सतो गुणी है। गूढ़ा रंग है तिना गुणा तो उच्चे है, ना मैला ना धुंधला ना भगवान ना कच्छ। नानक लालो लाल कै सच्चे रत्ता, ये रंग कितों चढ़ेगा? अंदर दा रंग शब्द ने चाड़ना है। खालसा जी जिन्ना कोई शब्द दा अभ्यास करेगा उन्ना उदा अंदर रंगिया जाएगा। सतगुरु ने ताई कहा ए मन रूड़े रंगले तू सच्चा रंग चढ़ाए, रूड़ी बाणी जे रपे ना ए रंग लहे ना जाए। फरीद ने कहा बाबा जी ने कह लगे करिए कि हाथ ना लाए कुसंबड़े जल जासी ढोला, ये कच्चा रंग सड़ जाएगा। गुरु नानक साहब कहते नहीं असी एक पक्का तैयार कर दिता, तेरा एको नाम मंजीठड़ा रत्ता मेरा चोला सद रंग ढोला। प्यारे याद रखियो मजीठ कदी उच्चा नहीं हो के विखांदा अपने आप नूं। जिन्हां गुरमुखां नूं पता है कुसंबड़े दे फुल चुलंबे ने उत्ते दिसदे ने, मजीठ मिट्टी दे थले जड़िया हुंदा है। वह कदी अपना आप नहीं जनांदा, रंगे कोई जनांदे नहीं, उन्हां दा जीवन ही दस दिंदा पकियाई की है। ये रंग सतगुरु ने सानू नाम दा चाढ़िया। धन गुरु गोबिंद सिंह महाराज जी ने जी शस्त्र वरते। हाँ एक गल कह के सतगुरां ने शस्त्रां नू बहुत मुहब्बत की। मैं अक्सर कहना हूं कि जदों गुरु ग्रंथ साहब अगे शस्त्र सजाते आम बंदियां नू यही व्याख्या करदे जी ये साडी डेकोरेशन है। नहीं प्यारे शस्त्र सजावटां नहीं हुंदियां, शस्त्र सिद्धांत हुंदे आ। ये शस्त्र ते शास्त्र कट्ठे ने, ये मीरी ते पीरी कट्ठे ने। सतगुरु गुरु गोबिंद सिंह जी दे दो क बचन कह के हजूर सच्चे पातशाह शस्त्रां नू किन्नी मुहब्बत करदे आ। जफरनामा ये सिंह साहब बैठे आ, ये सारे खालसा जी साडी इक इच्छा है कि सतगुरु कृपा करे तैयारी कर रहे हैं कि जफरनामे का गुटका जरूर छापिया जाए। कवि सज्जन बैठे आ अल्लाह जारखां योगी कमाल कर दिती, पर याद रखियो दास्तान तो गुरु गोबिंद सिंह खुद कह रहे हैं जिहड़े मैदान दे विच उतरे हुए ने, वह जफरनामा है। जिहड़े पहले शेर ने वह सारे परमात्मा लई कमाल ए करामात कायम करीम रजा बख्श राजक रिहा कुन रहीम अमां बख्श बख्शंदा ओ दस्तगीर खता बख्श रोजी देखो दिल पजीर शहन शाह खूबी देव राहन मूह के बेगुनू बेचूनो चूबे नमू ना साजो ना बाजो ना फौजो ना फर्श खुदावंद बख्शंद ऐश अर्श। इतों मैं थोड़ा जहा शस्त्रां दा जिक्र कर लगा। उस दास्तान विच गुरु गोबिंद सिंह जी लिखते हैं कि पैमा शिकन बेद रंग आम दंद कसमा चुक के मुकरन वाले मैदान विच आयो रंगजेब, के पैमा शिकन बेद रंग आम दंद मैं तेगो तीरो तुफंग आम दंद। वो तीरां नल आए वो बंदूकां नल आए वो शस्त्रां नल लैस हो के आए, बालाचार की दर मैं आम दंद बात ततबीर है तीरों कमा आम दंद। वो जे शस्त्र लैके आए बादशाह मैं भी शस्त्र धारी हो के तीर कमान लैके मैदान विच उतरिया। उस विच एक शेर जेड़ा है चू दीदम के नाहर बयामद बजंग, कोई है खा माई का लाल। कई बार कई बंदे काम वड्डा कर बैंदे आ केस च आ के कहिंदे मैं कोई नहीं कीता, इस तरह हुंदा कई बार हुंदा। उहना कहा औरंगजेब नार खां नूं पहला तीर मैं मारिया सी, चू दीदम के नाहर बयामद बजंग चाशी दे यके तीर मन बेदरंग। नार खां नूं मैं देखिया वह आ रहा सी वंगार दा, मैं अपने पहला तीर पत्थे दा नार खां नूं बख्शिया सी। एक थां ते उहना जिहड़ा अगला शेर है कहिंदे ने क्यों शस्त्र चुकिया, चूकार अज खमा खील ते दर गुजश्त हलाल अस्त बुरद ने बाए शमशीरे दस्त गुलस्तां विच शेख शादी दा शेर है।
ਇਹ ਸ਼ੇਖ ਸਾਦੀ ਦਾ ਹੈ। ਹਜ਼ੂਰ ਨੇ ਕੋਟ ਕੀਤਾ ਚੂਕਾਰ, ਅੱਜ ਉੱਥੇ ਵਿੱਚ ਚੂਕਾਰ ਦਸਤ, ਸ਼ਾਦੀ ਸ਼ਾਦੀ ਵਰਦਾ ਦਸਤ, ਹਜ਼ੂਰ ਵਰਦੇ ਚੂਕਾਰ ਅਜ਼ ਖਮਾ ਖੀਲ ਤੇ ਦਰ ਗੁਜਸ। ਉਸ ਵਿੱਚ ਇੱਕ ਥਾਂ ਤੇ ਕਿਹਾ, ਕਹਿਣ ਲੱਗੇ ਨਾਰ ਖਾਨ ਨੂੰ ਇੱਕ ਤੀਰ ਬਖਸ਼ ਦਿੱਤਾ ਸੀ, ਸਿਰਫ ਇੱਕੋ ਅਫਸੋਸ ਕਹਿ ਖਵਾਜਾ ਮਹਿਮੂਦ ਖਿਜ਼ਰ ਖਾਨ ਜਿਹਨੂੰ ਕਹਿੰਦੇ ਸਨ, ਕਹਿੰਦੇ ਨੇ ਡਰਪੋਕ ਗਰਦਨ ਝੁਕਾ ਕੇ ਨਿਕਲ ਗਿਆ, ਜੇ ਦਿਸ ਪੈਂਦਾ ਖੋਪੜੀਏ ਦੀ ਵੀ ਮੈਂ ਉਡਾ ਦੇਣੀ ਸੀ। ਆਖ ਹੈ ਹੋਲੇ ਮੱਲੇ ਦਾ ਪ੍ਰਮਾਣ। ਇਹ ਐਵੇਂ ਨਹੀਂ ਵੀ ਮਹਾਰਾਜ ਖੇਡ ਕੇ ਉੱਲਾ ਚੱਲੇ ਗਏ, ਨਹੀਂ ਪਿਆਰਿਓ। ਹਜ਼ੂਰ ਕਹਿੰਦੇ ਨੇ ਕਿਆ ਖਵਾਜਾ ਮਰਦੂਦ ਸਾਇਆ ਇਹ ਦੀਵਾਰ, ਨਯਾਮਦ ਬਾ ਮਾਦਾਂ ਬਾ ਮਰਦਾਂ ਨੇ ਵਾਰ, ਦਰੇਗਾ ਅਗਰ ਰੁਵੇ ਆ ਦੀਦ ਮੈਂ। ਪਾਠ ਭੇਜਦੇ ਕੁਝ ਲਿਖਦੇ ਆ ਦੀਦ ਮੰਗ ਨਹੀਂ, ਦਰੇਗਾ ਅਗਰ ਰੁਵੇ ਆ ਦੀਦ ਮੈਂ, ਬਾ ਯੱਕ ਤੀਰ ਲਾਚਾਰ ਬਖਸ਼ੀਦ ਮੈਂ। ਮਿਲ ਜਾਂਦਾ ਤੇ ਇੱਕ ਤੀਰ ਮੈਨੂੰ ਵੀ ਬਖਸ਼ ਜਾਂਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਿੱਥੇ ਵੀ ਸਥਾਨ ਨੇ, ਤੁਸੀਂ ਕੇੜਗੜ੍ਹ ਸਾਹਿਬ ਆਇਓ, ਅੰਦਰ ਸ਼ਸਤਰ ਦਾ ਸਤਿਕਾਰ ਪੂਜਾ ਹੈ। ਤੁਸੀਂ ਹਜ਼ੂਰ ਸਾਹਿਬ ਜਾਂਦੇ ਹੋ ਅੰਦਰ ਸ਼ਸਤਰ ਨੇ, ਤੁਸੀਂ ਦਮਦਮਾ ਸਾਹਿਬ ਜਾਂਦੇ ਹੋ ਉੱਥੇ ਸ਼ਸਤਰ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਅਖੀਰ 'ਤੇ ਜਦੋਂ ਉਹਨਾਂ ਨੇ ਤਿਆਰ ਕੀਤਾ ਬਾਬਾ ਜੁਝਾਰ ਸਿੰਘ ਨੂੰ, ਉਹ ਵੀ ਸ਼ਸਤਰਾਂ ਦੀ ਗੱਲ ਨਾਲ ਹੀ ਕੀਤਾ, ਇਹ ਅੱਲਾ ਯਾਰ ਖਾਂ ਜੋਗੀ ਤਿਆਰ ਕਰਦੇ ਆ ਅਤੇ ਆਪਣੇ ਕਮਰ ਕੱਸੇ ਦੇ ਸ਼ਸਤਰ ਦਿੰਦੇ ਆ। ਕਹਿਣ ਲੱਗੇ ਹਮ ਦੇਤੇ ਹਾਂ ਖੰਜ਼ਰ ਇਸੇ ਸ਼ਮਸ਼ੀਰ ਸਮਝਣਾ, ਹਮ ਦੇਤੇ ਹਾਂ ਖੰਜ਼ਰ ਇਸੇ ਸ਼ਮਸ਼ੀਰ ਸਮਝਣਾ, ਨੇਜ਼ੋਂ ਕੀ ਜਗ੍ਹਾ ਦਾਦਾ ਕਾ ਤੁਮ ਤੀਰ ਸਮਝਣਾ, ਜਿਤਨੇ ਮਰੇ ਇਸੇ ਬਿਨੇ ਉਹਨੇ ਬੇਪੀਰ ਸਮਝਣਾ, ਜ਼ਖਮ ਆਏ ਤੋਂ ਰੋਣਾ ਨਹੀਂ ਦਲਗੀਰ ਸਮਝਣਾ। ਇਕੱਲੇ ਤੀਰ ਚਲਾਉਣ ਵਾਲਾ ਨਹੀਂ, ਇਹ ਪੁੱਤਰਾਂ ਦੀ ਛਾਤੀ 'ਤੇ ਸੀਸ ਤੀਰ ਖਵਾਉਣ ਵਾਲਾ ਵੀ ਹੈ। ਮਰਦਾਨਗੀ ਇਹ ਨਹੀਂ ਹੁੰਦੀ ਤੀਰ ਮਾਰ ਲੈਣਾ, ਮਰਦਾਨਗੀ ਇਹ ਹੁੰਦੀ ਅੱਖਾਂ ਨਾਲ ਪੁੱਤਰਾਂ ਨੂੰ ਤੀਰ ਵੱਜਦੇ ਵੇਖ ਵੀ ਲੈਣੇ। ਹਮ ਦੇਤੇ ਹਾਂ ਖੰਜ਼ਰ ਇਸੇ ਸ਼ਮਸ਼ੀਰ ਸਮਝਣਾ, ਨੇਜ਼ੋਂ ਕੀ ਜਗ੍ਹਾ ਦਾਦਾ ਕਾ ਤੁਮ ਤੀਰ ਸਮਝਣਾ, ਜਿਤਨੇ ਮਰੇ ਇਸੇ ਉਹਨੇ ਬੇਪੀਰ ਸਮਝਣਾ, ਜ਼ਖਮ ਆਏ ਤੋ ਰੋਣਾ ਨਹੀਂ ਦਲਗੀਰ ਸਮਝਣਾ। ਜਬ ਤੀਰ ਕਲੇਜੇ ਮੇ ਲਗੇ ਸੀ ਨਹੀਂ ਕਰਨਾ, ਉਫ ਮੂੰਹ ਸੇ ਮੇਰੀ ਜਾਂ ਕਭੀ ਨਹੀਂ ਗੁਜ਼ਰਨਾ। ਅਗਲੇ ਸ਼ਬਦ ਸੁਣੋ, ਸ਼ਸਤਰ ਸਾਰੀ ਖਾਲਸਾ ਜੀ, ਦੁਗਰੂ ਗੋਬਿੰਦ ਸਿੰਘ ਦੀ ਖਾਸ ਕੀ ਹੈ? ਜੇ ਉਹ ਇਹ ਕਹਿੰਦੇ ਨੇ ਮੈਂ ਨਾਰ ਖਾਨ ਨੂੰ ਤੀਰ ਬਖਸ਼ਿਆ ਤੇ ਪੁੱਤਰ ਨੂੰ ਕਹਿੰਦੇ ਨੇ ਬੇਟਾ ਇੱਕ ਇੱਛਾ ਮੇਰੀ ਪੂਰੀ ਕਰੀ, ਜਦੋਂ ਤੇਰੇ ਸੀਨੇ ਵਿੱਚ ਬਰਸ਼ੀ ਵੱਜੇ ਮੂੰਹ ਮੇਰੇ ਵੱਲ ਕਰ ਲਈ, ਮੈਂ ਤੈਨੂੰ ਬਰਸ਼ੀ ਵੱਜੀ ਅੱਖਾਂ ਨਾਲ ਦੇਖਣਾ ਚਾਹੁੰਦਾ। ਖਾਹਿਸ਼ ਹੈ ਕਿ ਤੁਮੇ ਤੇਗ ਚਲਾਤੇ ਹੋਵੇ ਦੇਖੇ, ਹਮ ਆਂਖ ਸੇ ਤੁਮੇ ਬਰਸ਼ੀ ਖਾਤੇ ਹੋਵੇ ਦੇਖੇ। ਸ਼ਸਤਰਾਂ ਨਾਲ ਖੇਡਣ ਵਾਲਾ ਸੱਚ ਇਹ ਵੇ, ਉਸ ਸਤਿਗੁਰੂ ਨੇ ਐਸੀ ਦਾਤ ਬਖਸ਼ੀ। ਕਈ ਵਾਰੀ ਕਈ ਸੱਜਣ ਕਾਲੀ 'ਚ ਕਹਿੰਦੇ ਆ, ਨਹੀਂ ਜੀ ਹੁਣ ਇਹ ਸ਼ਸਤਰਾਂ ਦਾ ਸਮਾਂ ਨਹੀਂ, ਇਹ ਤਾਂ ਜੀ ਇਹ ਡਾਇਲਾਗ ਦਾ ਸਮਾਂ ਹੈ। ਯਾਦ ਰੱਖੋ, ਗੁਰੂ ਪਹਿਲਾਂ ਡਾਇਲਾਗ ਹੀ ਕਰਦਾ, ਪਹਿਲਾਂ ਸੰਵਾਦ ਰਚਾਉਂਦਾ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਰਾਮਦਾਸ ਤੱਕ ਸੰਵਾਦ ਰਚਾਏ। ਕੀ ਅਕਬਰ ਨੂੰ ਮਿਲੇ ਨਹੀਂ ਗੁਰੂ ਰਾਮਦਾਸ? ਉਦੋਂ ਗੁਰੂ ਪਦ ਤੇ ਅਸੀਨ ਨਹੀਂ। ਕੀ ਅਕਬਰ ਗੁਰੂ ਅਮਰਦਾਸ ਕੋਲ ਨਹੀਂ ਆਇਆ? ਸੰਵਾਦ ਰਚਾਏ। ਅਤੇ ਜਦੋਂ ਸੰਵਾਦ ਦੀ ਸਮਝ ਨਾ ਪਵੇ, ਡਾਇਲਾਗ ਨਾ ਸਮਝੇ, ਫਿਰ ਗੁਰੂ ਤੱਤੀ ਤਵੀ 'ਤੇ ਬਹਿੰਦਾ ਹੈ। ਉਸ ਤੋਂ ਬਾਅਦ ਫਿਰ ਗੋਬਿੰਦ ਨਿਕਲਦਾ ਹੈ। ਗੁਰੂ ਅਰਜਨ ਦੇਵ ਤੱਤੀ ਤਵੀ 'ਤੇ ਬੈਠੇ ਅਤੇ ਗੁਰੂ ਹਰਗੋਬਿੰਦ ਆਏ, ਅਤੇ ਗੁਰੂ ਤੇਗ ਬਹਾਦਰ ਚਾਂਦਨੀ ਚੌਂਕ ਵਿੱਚ ਸਿਰ ਦਿੱਤਾ ਅਤੇ ਗੁਰੂ ਗੋਬਿੰਦ ਸਿੰਘ ਆਏ। ਉਹ ਸਤਿਗੁਰੂ ਨੇ ਪਹਿਲਾਂ ਪਿਆਰ ਹੈ, ਫਿਰ ਕੁਰਬਾਨੀ ਹੈ, ਅਤੇ ਨਾ ਸਮਝੇ ਫਿਰ ਸਾਰਿਆਂ ਸਿਰਾਂ ਤੋਂ ਪਾਣੀ ਲੱਗੇ, ਫਿਰ ਡਾਂਗ ਚੁੱਕਣੀ ਹੀ ਜਾਇਜ਼ ਹੈ। ਮੈਂ ਇੱਕ ਦਿਨ ਕਿਹਾ, ਬੜਾ ਤੁਹਾਡਾ ਵਾਹ ਪੈਂਦਾ, ਜਾਂ ਤਾਂ ਮੂਰਖ ਤੋਂ ਵਾਸਾਂ ਵੱਟ ਜਾਓ, ਮੂਰਖ ਹੈ ਨਾਲ ਨਾ ਲੁੱਝੀਏ। ਬਾਬਾ ਜੀ ਕਹਿੰਦੇ ਨੇ ਜੇ ਤੁਸੀਂ ਕਹੋਗੇ ਨਾ ਕੋਈ ਨਹੀਂ ਜੀ ਨਿਮਰਤਾ 'ਚ, ਕੋਈ ਨਹੀਂ ਜੀ ਭਾਈ ਸਾਹਿਬ ਜੀ ਜਾਣ ਦਿਓ ਜੀ, ਉਹ ਸਿਰੇ ਚੜ੍ਹੀ ਜਾਊਗਾ। ਕਹਿੰਦੇ ਨੇ ਅਗਲਾ ਤਰੀਕਾ ਵੀ ਇੱਕ ਮੂੰਹ 'ਤੇ ਛੱਡ ਦਿਓ, ਉਦੋਂ ਬਾਅਦ ਦੂਰੋਂ ਨਮਸਕਾਰ ਕਰਨ ਲੱਗ ਪੈਂਦਾ। ਮੂਰਖ ਗੰਢ ਪਵੇ ਮੂੰਹ ਮਾਰੋ ਤਾਂ ਨੇੜੇ ਲੱਗਦਾ ਇਹ ਸ਼ਸਤਰ। ਇੱਕ ਵਾਰੀ ਕਿਸੇ ਕਿਹਾ ਜੀ ਕਿਰਪਾਨ ਅਤੇ ਕਿਰਪਾਨ ਇਹ ਭਾਵੇਂ ਡਾਕੂ ਦੇ ਹੱਥ 'ਚ ਹੋਵੇ ਅਤੇ ਭਾਵੇਂ ਧਰਮੀ 'ਚ। ਮੈਂ ਕਿਹਾ ਨਹੀਂ, ਚਾਕੂ ਡਾਕੂ ਦੇ ਹੱਥ 'ਚ ਢਿੱਡ ਪਾੜਦਾ ਅਤੇ ਜਦੋਂ ਡਾਕਟਰ ਦੇ ਹੱਥ ਵਿੱਚ ਆ ਜਾਂਦਾ ਬਿਮਾਰੀ ਦਾ ਇਲਾਜ ਕਰ ਦਿੰਦਾ ਹੈ। ਫਰਕ ਹੈ ਨਾ, ਸ਼ਸਤਰ ਡਾਕਟਰ ਬਚਾਉਣ ਵਾਸਤੇ ਵਰਤਦਾ, ਡਾਕੂ ਮੁਕਾਉਣ ਵਾਸਤੇ ਵਰਤਦਾ। ਇਹ ਸ਼ਸਤਰ ਭਾਰਤ ਨੂੰ ਬਚਾਉਣ ਵਾਸਤੇ ਸਨ ਅਤੇ ਜੇ ਇਹਨਾਂ ਤੋਂ ਹੇਠ ਕਰਨਗੇ ਤਾਂ ਬਚਣਾ ਕਿਸੇ ਦੇ ਵੀ ਨਹੀਂ। ਸਤਿਗੁਰੂ ਕਿਰਪਾ ਕਰੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।
मेरे तो लफ्ज़ तलफ़्ज़ बोलदियां बहुत भुलां होईयां। आप जी ने दुपहरे भी एकाग्रता बख्शी, हुण भी एकाग्रता बख्शी। तुहाडे च शस्त्रधारी सिंह, अमृतधारी सिंह, रहतधारी सिंह सारे बैठे आ, तुहाडे सब दे चरणां च मेरी नमस्कार है। केवल वखावेल निखी पता नहीं किन्नियां कु भिजियां रूहां विच बैठियां होणगियां, जदों अंदरों कोई असीस दे दे बोलण वाले दा घर भरिया जांदा है। मैं सिंह साहब जी आप जी का धन्नवादी हाँ। तो मैं सवेरे भी कहा मैं पहली बार होले महल्ले की हाजरी भरी है, बहुत आनंद आया। गुरु तेग बहादुर साहब के घर मत्था टेकिया, गुरु तेग बहादुर साहब के सीस नूं मत्था टेकिया। तो मैं एक बेनती करांगा जदों भी सीस गंज जाओ समा कढ़ के जपजी साहब का पाठ जरूर करिया करो। दिल्ली भी जाओ ना, क्योंकि उत्थे सतगुरां ने शहीद होने तो पहला जपजी साहब पढ़िया है। तुसी पढ़ के देखियो अंदर नूं किन्ना कु टिका मिलेगा। मैं मेरे वड्डे वीर भाई रजिंदर सिंह जी मेहता जो रोज़ गुरु रामदास के दर ते नेम निभांदे आ, प्रिंसीपल साहब जी साडे सुरिंदर सिंह जी, वीर अमरजीत सिंह जी चावला, तो सारयां दा धन्नवाद जी। मैनेजर साहब जिन्हें ग्रंथी साहब भाई साहब जी मैनूं दर्शन कराए, होईयां भुल्लां बख्श देणियां। वाहिगुरू जी का खालसा, वाहिगुरू जी की फतेह।